रहा ਸੀਗਾ ਹਮੇਸ਼ਾ ਕੈਨੇਡਾ ਬ੍ਰੋਕਨ ਆ, ਕੰਟਰੀ ਬ੍ਰੋਕਨ ਆ, ਕੰਟਰੀ ਕੋ ਕੁਛ ਹੈ ਨਹੀਂਗਾ। ਜੋ ਭਾਸ਼ਾ ਉਹ ਐਗਜ਼ੈਕਟਲੀ ਡੋਨਾਲਡ ਟਰੰਪ ਕਈ ਵਾਰੀ ਇੱਕ ਹਫ਼ਤਾ ਪਹਿਲਾਂ ਕਹਿੰਦਾ ਸੀ, ਉਹੀ ਪੀਅਰ ਪੌਦੀਅਰ ਦੀ ਸਪੀਚ ਨੈਕਸਟ ਵੀਕ ਹੁੰਦਾ ਸੀ। ਟਰੰਪ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਬੜਾ ਚੰਗਾ ਨਹੀਂ ਹੈਗਾ, ਔਰ ਉਹ ਹੁਣ ਪੀਅਰ ਪੌਦੀਅਰ ਤੋਂ ਦੂਰ ਹੋ ਰਿਹਾ। US ਮਾਡਲ ਪ੍ਰੈਜ਼ੀਡੈਂਟ ਦੀ ਸੈਪਰੇਟ ਵੋਟ ਹੁੰਦੀ, ਕਾਂਗਰਸਮੈਨ ਦੀ ਤੇ ਸੈਂਟਰ ਦੀ ਅਲੱਗ-ਅਲੱਗ ਵੋਟ ਹੁੰਦੀ। ਇੱਥੇ MP ਦੀ ਵੋਟ ਇਜ਼ ਇਨਡਾਇਰੈਕਟਲੀ ਫॉर द ਪ੍ਰਾਈਮ ਮਿਨਿਸਟਰ ਐਜ਼ ਰਾਈਟ। ਸੋ ਮਾਰਕ ਕਰਨੀ ਦੇ ਜਦੋਂ ਕ੍ਰੈਡੈਂਸ਼ੀਅਲ ਤੁਸੀਂ ਸਾਈਡ ਬਾਈ ਸਾਈਡ ਕਰਦੇ ਆ ਪੀਅਰ ਪੌਦੀਅਰ ਨਾਲ ਜਾਂ ਜਗਮੀਤ ਨਾਲ ਜਾਂ ਉਹਨਾਂ ਨਾਲ, ਉਹ ਨਾਈਟ ਐਂਡ ਡੇ ਡਿਫਰੈਂਸ ਹੈਗਾ ਨਾ। ਦੈਟ ਕੈਨੇਡੀਅਨਸ ਆਰ ਸਟੂਪਿਡ। ਕੈਨੇਡੀਅਨ ਬੜੇ ਹੁਸ਼ਿਆਰ ਲੋਕ ਆ। ਜਦੋਂ ਨਹੀਂ ਦੇਖਿਆ ਕਿ ਸਾਡਾ ਇਸ ਵੇਲੇ ਟੱਕਰ ਅਮਰੀਕਾ ਦੇ ਨਾਲ ਬਹੁਤ ਵੱਡੀ ਆ, ਸਾਨੂੰ ਬਿਗ ਸੀਰੀਅਸ ਪਲੇਅਰ ਚਾਹੀਦਾ ਜਿਹੜਾ ਉਹਦੇ ਨਾਲ ਉਹਨਾਂ ਨਾਲ ਕੰਪੀਟ ਕਰ ਸਕੇ। ਉਹ ਵਿਅਕਤੀ ਸਟਰੀਟ 'ਤੇ ਚੱਲ ਜਾਂਦਾ, ਉਹ ਆਏ ਨੂੰ ਡਰੱਗ ਡੀਲਰ ਜਾਂ ਡਰੱਗ ਪੈਡਲਰ ਬਣਾ ਦਿੰਦੇ, ਪ੍ਰੋਸਟੀਟਿਊਸ਼ਨ ਜੋ ਔਰਤਾਂ ਤੋਂ ਉੱਧਰ ਲੈ ਜਾਂਦੇ ਆ। ਉਹਨੂੰ ਫਿਰ ਡਬਲ ਪ੍ਰੋਬਲਮ ਹੋ ਗਈ, ਔਰ ਡਰੱਗ ਐਡਿਕਸ਼ਨ ਵੀ ਹੋ ਗਈ ਪਲੱਸ ਮਾਨਸਿਕ ਤੌਰ 'ਤੇ ਦੋ ਪ੍ਰੋਬਲਮ ਉਹਨਾਂ ਨੂੰ ਡੀਲ ਕਰਨਾ ਬਹੁਤ ਔਖਾ। ਸੋ ਵੈਸਟ ਸਾਈਡ 'ਚ ਕੋਈ ਵਿਅਕਤੀ ਉੱਦਾਂ ਹੀ ਤੁਹਾਨੂੰ ਸ਼ੱਕੀਆ ਲੱਗਦਾ ਤਾਂ ਉਹ ਰਿਪੋਰਟ ਕਰ ਦਿੰਦੇ ਸੀ, ਮੇਰੇ ਇਸ ਹਲਕੇ ਦੇ ਵਿੱਚ ਬੜਾ ਮਾੜਾ ਵਿਅਕਤੀ ਲੱਗਦਾ ਤਾਂ ਪੁਲਿਸ ਉੱਤੇ ਆ ਕੇ ਦੇਖਦੀ ਸੀ। ਕਾਫੀ ਕਹਿੰਦਾ ਕਿ ਸਾਡੇ ਜੀ ਕੁਲਸੈਕ ਦੇ ਕਰੰਟ ਰਿਹਾ, ਉਹ ਚੋਰੀਆਂ ਕਰਕੇ ਹਰ ਵੀਕਐਂਡ ਚੋਰੀ ਕਰਦੇ ਤਾਂ ਅਸੀਂ। ਸੋ ਥੋੜ੍ਹੀ ਸਾਡੀ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਕੌਨਸ਼ੀਅਸਲੀ ਸਾਡਾ ਕਲਚਰਲੀ ਹੋਇਆ ਹੈਗਾ ਕਿ ਪੁਲਿਸ ਹੋਏ ਦੀ ਘੱਟ ਕਰਦੇ। ਦੈਟਸ ਵਾਈ ਇੰਡੀਆ ਦੇ ਵਿੱਚ ਪੁਲਿਸ ਨੂੰ ਕਰਨਾ ਕਿ ਤੁਹਾਡੇ ਹੀ ਮਗਰ ਪੁਲਿਸ ਪੈ ਜਾਂਦੀ ਹੈ, ਉਹ ਸਾਡੇ ਸਿਸਟਮਸ ਹੈਗਾ। ਜੇ ਇੰਡੀਆ ਤੋਂ ਵੀ ਦੇਖੀਏ, ਜਿਹੜੇ ਇਲਾਕੇ 'ਚ ਕੋਈ ਕਾਲਜ ਪੜ੍ਹਦਾ ਸੀ ਉੱਥੇ ਬੱਚੇ ਪੜ੍ਹ ਜਾਂਦੇ ਸੀ, ਜਿੱਥੇ ਨਹੀਂ ਸੀ ਤਾਂ ਉੱਥੇ ਨਹੀਂ। ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਬੱਚੇ ਗੈਂਗਸ ਜਾਂ ਹੋਰ ਪਾਸੇ ਜਾਣ, ਜਿਹਨਾਂ ਨੂੰ ਮੋਰੇ ਆਪਰਚੁਨਿਟੀਜ਼ ਹੋਣ। ਦੇ ਸ਼ੁੱਡ ਡੂ ਇਟ। ਇਹ ਬਿਲੀਅਨ ਦੇ ਥੱਲੇ ਘਰਾਂ ਦੇ ਨਹੀਂ ਲੱਗੂਗਾ। ਅਪਾਰਟਮੈਂਟ ਵਾਲੇ ਅੱਗੇ ਅਸੀਂ ਲਾਤਾ ਤਾਂ ਕਿ ਅਪਾਰਟਮੈਂਟ ਹੋਰ ਬਾਹਰ ਰੈਂਟਰਾਂ ਦੀ ਵੀ ਘਰ ਦਿੰਦਾ ਹੋਵੇ ਅਤੇ ਨਵੇਂ ਨਿਊ ਬਾਇਰ ਦੇ, ਜਿਹਦੇ ਨਾਲ ਉਹਨਾਂ ਨੂੰ ਗਾਰੰਟੀ ਕਰਨਾ ਪੈਣਾ ਕਿ ਅਸੀਂ 250 ਘਰ ਵੱਧ ਪਰਮਿਟ ਇਸ ਸਾਲ ਕਰਕੇ ਬਣਾਵਾਂਗੇ। ਉਹ ਜੇ ਨਾ ਹੋਊਗਾ ਉਹਨਾਂ ਨੂੰ ਪੈਸੇ ਉਹ ਨਹੀਂ ਮਿਲਣੇ। ਸੋ ਪਲੀਜ਼ ਇਨਫੈਕਟ ਜਿਹਨਾਂ ਜੋਬਾਂ ਵੀ ਫੈਡਰਲ ਗਵਰਨਮੈਂਟ ਦੀਆਂ ਹੋਣ, ਸਹੂਲਤਾਂ ਵੀ ਲੋਕਾਂ ਨੂੰ ਮਿਲਣ, ਐਂਡ ਇਹ ਹੱਬ ਬਣ ਜਾਵੇ ਕਿ ਫੈਡਰਲ ਗਵਰਨਮੈਂਟ ਦੇ ਜੋਬਸ ਦਾ ਐਂਡ ਸਰਵਿਸ ਸੈਂਟਰ ਦਾ ਹੱਬ ਬਣ ਜਾਵੇ। ਉਹ ਜਿਹੜੇ ਕਹਿੰਦੇ ਕੈਨੇਡਾ ਸਾਡਾ ਹਿੱਸਾ ਹੀ ਬਣ ਜਾਵੇ, ਉਹਨਾਂ ਨੇ ਜਾ ਕੇ। ਹਰਪ੍ਰੀਤ ਸਿੰਘ ਸ਼ੋ ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਇਲੈਕਸ਼ਨਸ 28 ਅਪ੍ਰੈਲ ਨੂੰ ਹੋ ਰਹੀਆਂ ਜੀ। ਉਸ ਸੰਬੰਧ ਵਿੱਚ ਅਸੀਂ ਅੱਜ ਤੁਹਾਡੀ ਮੁਲਾਕਾਤ ਕਰਾਂਗੇ ਸਰੀ ਸੈਂਟਰ ਤੋਂ ਮੈਂਬਰ ਪਾਰਲੀਮੈਂਟ ਲਿਬਰਲ ਪਾਰਟੀ ਦੇ ਰਣਦੀਪ ਸਿੰਘ ਸਰਾਏ। ਰਣਦੀਪ ਸਿੰਘ ਸਰਾਏ 2015 ਵਿੱਚ ਪਹਿਲੀ ਵਾਰ ਚੁਣੇ ਗਏ ਸਨ ਅਤੇ ਉਸ ਤੋਂ ਬਾਅਦ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਸਰੀ ਸੈਂਟਰ ਨੂੰ। ਕੀ ਹਨ ਇਹਨਾਂ ਦੀਆਂ ਉਪਲਬਧੀਆਂ, ਕਿਹੜੇ ਚੈਲੰਜਸ ਵਿੱਚੋਂ ਇਹ ਲੰਘੇ ਨੇ, ਫਰਦਰ ਇਹ ਕੀ ਕਰਨਾ ਚਾਹੁੰਦੇ ਨੇ। ਸੋ ਇਹਨਾਂ ਇਸ਼ੂਜ਼ ਨਾਲ ਅੱਜ ਇਹਨਾਂ ਨਾਲ ਸਾਂਝ ਬਣੇ। Randeep ji, and welcome to the program. Thank you. It's always a pleasure to be welcome. So ਗੱਲਬਾਤ ਕਰੀਏ ਜੀ 2015 ਤੋਂ ਦਾ ਹੁਣ ਦਾ ਸਫ਼ਰ। It's been 10 years. ਹਾਂਜੀ। Politics ਵਿੱਚ ਰਹਿ ਕੇ as a politician, how has your life changed? Randeep Singh Sarai, who was before and now, ਕਿਸ ਤਰ੍ਹਾਂ ਤੁਸੀਂ ਸਮਝਦੇ ਹੋ ਕਿ ਇਹ ਜਿਹੜਾ ਪੋਲੀਟੀਸ਼ੀਅਨ ਦਾ ਜਿੰਨਾ ਮਰਜ਼ੀ ਕੰਮ ਕਰਨਾ ਨਾ, ਇਟਸ ਕਾਈਂਡ ਆਫ ਅ ਥੈਂਕਲੈਸ ਜੌਬ। ਲੋਕ ਅਖੀਰ ਵਿੱਚ ਕੁਝ ਨਾ ਕੁਝ ਕਹਿੰਦੇ ਨੇ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ। ਸੋ ਹਾਊ ਹੈਜ਼ ਦਿਸ ਜਰਨੀ ਬੀਨ? ਦੇਖੋ ਇਹ ਬਿਲਕੁਲ ਸਹੀ ਹੈ ਗੱਲ। ਲਿਟਲ ਬਿਟ ਥੈਂਕਲੈਸ, ਬਟ ਮੈਂ ਕਹੂੰਗਾ ਕਿ ਮੇਰੇ ਜਿਹੜੇ ਕੰਸਟੀਟੂਐਂਟਸ ਬਿਨ ਵੈਰੀ ਕਾਈਂਡ ਟੂ ਮੀ, ਬੜੇ ਫੀਡਬੈਕ ਪੋਜ਼ੀਟਿਵਲੀ ਦਿੰਦੇ ਆ ਐਂਡ ਦੱਸਦੇ ਰਹਿੰਦੇ ਕਿਹੜੇ ਕੰਮ ਕਰਨ ਵਾਲੇ, ਕਿਹੜੇ ਚੰਗੇ ਹੋ ਗਏ ਆ, ਉਹਨਾਂ ਦਾ ਸ਼ੁਕਰਾਨਾ ਵੀ ਕਰ ਦਿੰਦੇ ਆ। ਪਰ ਹੋਰ ਜਿਹੜੇ ਕੰਮ ਕਰਨ ਵਾਲੇ ਉਹ ਲਿਸਟ ਮੋਰੇ ਚ ਦਿੰਦੇ ਆ। ਸੋ ਸਾਡੀ ਲਿਸਟ ਆਲਵੇਜ਼ ਤਿਆਰ ਰਹਿੰਦੀ ਹੈ ਵੀ ਹੋਰ ਕਿਹੜੇ ਕੰਮ ਕਰਨ ਵਾਲੇ ਆ। ਬਟ ਜਰਨੀ ਇਜ਼ ਬਿਨ ਵੈਰੀ ਗੁੱਡ। ਮੈਂ ਆਲਵੇਜ਼ ਆਪਣੇ ਪਰਿਵਾਰ ਨਾਲ, ਪਹਿਲਾਂ ਬੱਚਿਆਂ ਨਾਲ ਦੇ ਪੁੱਛਦਾ ਉਹਨਾਂ ਦੇ, ਮੈਂ ਮੁੜ ਕੇ ਖੜਾ ਕਿ ਨਾ ਖੜਾ, ਮੈਂ ਤੁਹਾਡੇ ਨਾਲ ਟਾਈਮ ਸਪੈਂਡ ਨਫ ਕਰ ਰਿਹਾ ਕਿ ਨਹੀਂ ਕਰ ਰਿਹਾ। ਇਸ ਸਾਲ ਤੋਂ ਪਹਿਲੀ ਮੇਰੀ ਸ਼ਰਤ ਹੁੰਦੀ ਹੈ। ਦੂਸਰਾ, ਮੈਂ ਕੰਸਟੀਚੁਐਂਸੀ ਨੂੰ ਆਲਵੇਜ਼ ਬੈਕ ਦਿੱਤਾ ਕਿ ਜਦੋਂ ਮੈਂ ਲਈ ਸੀਗੀ ਉਹਨੂੰ ਬੈਟਰ ਹੈਗਾ। ਮੈਂ ਕੋਈ ਚੀਜ਼ਾਂ ਫਾਇਦੇਮੰਦ ਕੀਤੀਆਂ ਉਸ ਹਲਕੇ ਲਈ ਕਿ ਨਹੀਂ ਕੀਤੀਆਂ। ਜੇ ਕੀਤੀਆਂ ਤਾਂ ਫਿਰ ਮੈਂ ਮੁੜ ਕੇ ਖੜਾ, ਜੇ ਨਹੀਂ ਕੀਤੀਆਂ ਤਾਂ ਫਿਰ ਮੇ ਬੀ ਇਟਸ ਬੈਟਰ ਕਿ ਹੋਰ ਕੋਈ ਵਿਅਕਤੀ ਆਵੇ ਜਿਹੜਾ ਉਹ ਟੋਰਚ ਚੱਕ ਕੇ ਅੱਗੇ ਲੈ ਕੇ ਜਾਵੇ। ਸੋ ਇਹ ਦੋ ਚੀਜ਼ਾਂ ਕਰਦਾ। ਸੋ ਫਾਰ ਮੈਨੂੰ ਹੁੰਗਾਰਾ ਇਹ ਮਿਲਿਆ ਕਿ ਨਹੀਂ, ਕੀਪ ਗੋਇੰਗ, ਤੁਸੀਂ ਠੀਕ ਕਰ ਰਹੇ ਹੋ। ਜਦੋਂ ਤੁਹਾਡੀ ਸਰਕਾਰ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਨ, ਉਹਨਾਂ ਦੇ ਵੀ ਤੁਸੀਂ ਕਲੋਜ਼ ਸੀ, ਪਰ ਜਦੋਂ ਉਹਨਾਂ ਦੀ ਨਈਆ ਡੁੱਬ ਰਹੀ ਸੀ, ਬਹੁਤ ਸਾਰੇ ਤੁਹਾਡੇ ਕਲੋਜ਼ ਐਸੋਸੀਏਟਸ, ਮੰਤਰੀ ਵੀ ਤੇ ਹੋਰ ਲੋਕ ਭੱਜ ਗਏ, ਛੱਡਤਾ ਨਹੀਂ ਜੀ ਅਸੀਂ ਕੰਟੈਸਟ ਨਹੀਂ ਕਰਨਾ। ਕੁਝ ਦਿਨਾਂ ਤੋਂ ਬਾਅਦ ਚਲੋ ਵਾਪਸ ਵੀ ਆ ਗਏ। ਤੁਸੀਂ ਨਹੀਂ ਸੋਚਿਆ ਉਸ ਟਾਈਮ ਦੇ ਉੱਤੇ ਕਿ ਨਈਆ ਡੁੱਬ ਰਹੀ ਕਿ ਤੇ ਮੈਂ ਵੀ ਛੱਡਣਾ? ਹੁਣ ਚਲੋ 10 ਸਾਲ ਤਾਂ ਹੋ ਹੀ ਗਏ ਨੇ। ਨਹੀਂ, ਮੇਰਾ ਇੱਕ ਤਾਂ ਮੇਰਾ ਪਾਰਟੀ ਦੇ ਨਾਲ ਪਿਆਰ ਬਹੁਤ ਹੈ। ਆਈ ਥਿੰਕ ਮੈਂ ਚਾਈਲਡ ਆਫ ਦਾ ਚਾਰਟਰ ਕਹਿ ਲਓ ਜੀ। ਮੈਂ 80s ਦੇ ਵਿੱਚ ਜਦੋਂ ਚਾਰਟਰ ਆਇਆ ਸੀ ਉਦੋਂ ਮੈਂ ਕਿੰਡਰਗਾਰਟਨ ਜਾ ਰਿਹਾ ਸੀ। ਸੋ ਜਿੰਨੇ ਆਪਣੇ ਹੱਕ ਮੈਨੂੰ, ਜਿਹਦੇ ਕਰਕੇ ਆਪਾਂ ਸੋਹਣੇ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਔਰ ਆਪਣੇ
ਆਪਣਾ ਧਾਰਮਿਕ ਚੇਂਜ, ਆਪਣੇ ਧਾਰਮਿਕ ਵਿਊਜ਼ ਔਰ ਲੋਕ ਕਲਚਰ ਮੋਜ਼ੇਕ ਜਿਹੜੇ 'ਚ ਰਹਿੰਦੇ ਆ, ਇਹ ਉਹ ਚਾਰਟਰ ਕਰਕੇ, ਇਸ ਕਰਕੇ ਮੈਂ ਪਾਰਟੀ ਨੂੰ ਬੜਾ ਵੈਲਿਊ ਕਰਦਾ ਸੀ, ਇਸ ਕਰਕੇ ਮੈਂ ਉਹ ਨਹੀਂ ਕਦੇ ਦੇਖਿਆ। ਦੂਸਰੀ ਗੱਲ ਮੈਂ ਦੇਖਿਆ ਸੀਗਾ, ਲੋਕ 8-10 ਸਾਲ ਬਾਅਦ ਲੋਕਾਂ ਦਾ ਲੀਡਰ ਦੇ ਉੱਤੇ, ਕਿਉਂਕਿ ਜਿਹੜੀ ਫੋਰਚੂਨਟਲੀ ਜਾਂ ਅਨਫੋਰਚੂਨਟਲੀ ਕੈਨੇਡੀਅਨ ਜਿਹੜਾ ਪੋਲੀਟੀਕਲ ਸਿਸਟਮ ਹੈ ਲੀਡਰ ਡਿਪੈਂਡੈਂਟ ਹੈਗਾ, ਔਰ ਜੇ ਕ੍ਰੈਡਿਟ ਵੀ ਮਿਲਦਾ ਤਾਂ ਮੋਸਟਲੀ ਲੀਡਰ ਹੋ ਜਾਂਦਾ, ਉਹਦੇ ਕਰਕੇ ਤੁਸੀਂ ਵਿਨ ਵੀ ਕਰਦੇ ਆ, ਤਾਂ ਜੇ ਗੁੱਸੇ ਜਾਂ ਨਾਰਾਜ਼ਗੀ ਵੀ ਹੋਵੇ ਉਹ ਵੀ ਲੀਡਰ ਕਰਕੇ ਸਾਰੇ ਉਹਦੇ ਵਿੱਚ ਥੱਲੇ ਵੀ ਆ ਜਾਂਦੇ ਆ। ਸੋ ਇਹ ਕਾਈਂਡ ਆਫ ਆਪਣਾ ਮਾਡਲ ਹੈਗਾ, ਲਿਟਲ ਬਿਟ ਡਿਫਰੈਂਟ ਫਰਮ ਦ US ਮਾਡਲ। ਪ੍ਰੈਜ਼ੀਡੈਂਟ ਦੀ ਸੈਪਰੇਟ ਵੋਟ ਹੁੰਦੀ, ਕਾਂਗਰਸਮੈਨ ਦੀ ਤੇ ਸੈਂਟਰ ਦੀ ਅਲੱਗ-ਅਲੱਗ ਵੋਟ ਹੁੰਦੀ। ਇੱਥੇ MP ਦੀ ਵੋਟ ਇਜ਼ ਇਨਡਾਇਰੈਕਟਲੀ ਫॉर ਦ ਪ੍ਰਾਈਮ ਮਿਨਿਸਟਰ ਐਜ਼ ਰਾਈਟ, ਸੋ ਇਸ ਕਰਕੇ ਇੱਕ ਹੁੰਦੀ। ਸੋ ਨਹੀਂ, ਮੇਰਾ ਨਹੀਂ ਕਦੇ ਤੋਂ ਹੈ, ਮੇਰਾ ਆਲਵੇਜ਼ ਮੇਰਾ ਉਹਨਾਂ ਦਾ ਨਾਲ ਵੀ ਬੜਾ ਪਿਆਰ ਆ। ਆਈ ਥਿੰਕ he did great things, ਕਈ ਵਾਰੀ misunderstood, their communication might not have been that great, ਪਰ ਉਹਨੇ ਕੈਨੇਡੀਅਨਸ ਨੂੰ ਬਰਾਬਰਤਾ ਨਾਲ ਦੇਖਿਆ, ਸਾਨੂੰ ਹਰ ਇੱਕ ਕਮਿਊਨਿਟੀ ਨੂੰ ਐਜ਼ ਏ ਕੈਨੇਡੀਅਨ ਦੇਖਿਆ, ਨਾਟ ਕਿ ਐਜ਼ ਅ ਸਬ ਵਿਆਹ, ਸਿੱਖ ਕੈਨੇਡੀਅਨ, ਹਿੰਦੂ ਕੈਨੇਡੀਅਨ, ਰੀਜਨ ਕੈਨੇਡੀਅਨ ਜਾਂ ਇੱਦਾਂ, ਉਹ ਇਹੀ ਦੇਖਿਆ ਦੇਰ ਕੈਨੇਡੀਅਨਸ ਐਂਡ ਹਾਊ ਕੈਨ ਆਈ ਬੈਟਰ ਦਮ। ਕਈ ਵਾਰੀ ਹਾਂ ਵਰਲਡ ਚੇਂਜਿਸ, ਇਕਨੋਮੀ ਚੇਂਜਿਸ, ਲੋਕਾਂ ਨੂੰ ਡਿਫਰੈਂਟ ਟਾਈਪ ਆਫ ਲੀਡਰ ਦੀ ਭਾਲ ਦੇ ਦਿੰਦੀ ਆ, ਔਰ ਆਈ ਥਿੰਕ he's been a good leader, and at the end last 2-3 weeks ਦੇ ਦੇਖੋ ਅਗੇਨ ਲੋਕਾਂ ਦੀ ਅਪਰੀਸ਼ੀਏਸ਼ਨ ਕਾਫੀ ਹੋ ਗਈ ਸੀ ਕਿ ਜੋ ਉਹ ਕਰਦੇ ਠੀਕ ਸੀਗੇ। ਮਾਰਕ ਕਾਰਨੀ ਦੇ ਆਉਣ ਦੇ ਨਾਲ ਪਾਰਟੀ ਦਾ ਫੋਰਚੂਨ ਅਕੋਰਡਿੰਗ ਟੂ ਦ ਪੋਲਸ ਬਦਲ ਗਿਆ। ਹਾਇਰ ਯੂ ਵਰ ਬਿਹਾਈਂਡ ਦ ਕੰਜ਼ਰਵੇਟਿਵ ਪਾਰਟੀ ਬਾਈ 20 ਪੁਆਇੰਟਸ, ਹੁਣ ਤੁਸੀਂ 6 ਪੁਆਇੰਟ ਤੋਂ ਅੱਜ ਲੀਡ ਕਰ ਰਹੇ ਹੋ। ਇਹ ਇੰਨਾ ਚੇਂਜ ਤੁਸੀਂ ਕੀ ਸਮਝਦੇ ਹੋ? ਮਾਰਕ ਕਾਰਨੀ 'ਚ ਕੀ ਇੰਨਾ ਸਪੈਸ਼ਲ ਹੈ ਕਿ ਲੋਕਾਂ ਨੇ ਆਪਣਾ ਮਨ ਇੰਨੀ ਛੇਤੀ ਬਦਲ ਲਿਆ ਹੈ? ਦੇਖੋ, ਆਈ ਥਿੰਕ ਮਾਰਕ ਕਾਰਨੀ ਦੇ ਜਦੋਂ ਕ੍ਰੈਡੈਂਸ਼ੀਅਲ ਤੁਸੀਂ ਸਾਈਡ ਬਾਈ ਸਾਈਡ ਕਰਦੇ ਆ ਪੀਅਰ ਪੋਲੀਅਮ ਨਾਲ ਜਾਂ ਜਗਮੀਤ ਨਾਲ ਜਾਂ ਉਹਨਾਂ ਨਾਲ, ਉਹ ਨਾਈਟ ਐਂਡ ਡੇ ਡਿਫਰੈਂਸ ਹੈਗਾ ਨਾ। ਮਾਰਕ ਕਾਰਨੀ ਦਾ ਓਨਲੀ ਐਕਸਪੀਰੀਅੰਸ ਪਾਰਲੀਮੈਂਟਰੀ ਆ, ਯੰਗ ਏਜ ਦੇ MP ਸਿਲੈਕਟ ਹੋਇਆ, ਜੇ ਪਾਰਲੀਮੈਂਟ 'ਚ ਈਵਨ ਜਦੋਂ ਗਵਰਨਮੈਂਟ ਵੀ ਰਹੇ ਨਹੀਂ, ਕੋਈ ਖਾਸ ਨਹੀਂ ਬੜੇ ਕੋਈ ਬਿੱਲ ਕੀਤੇ ਜਾਂ ਕੋਈ ਕੀਤਾ। ਮਾਰਕ ਕਾਰਨੀ ਦੀ ਜਿਹੜੇ ਕ੍ਰੈਡੈਂਸ਼ੀਅਲ ਇੱਕ ਤਾਂ ਆਮ ਵਿਅਕਤੀ ਤੋਂ ਆਇਆ, ਨੋਰਮਲ ਅਪਬ੍ਰਿੰਗਿੰਗ ਤੋਂ ਲੈ ਕੇ ਉਹਨੇ ਸਕਾਲਰਸ਼ਿਪ ਮਿਲੀ, ਉਹਨਾਂ ਨੂੰ ਸਕਾਲਰਸ਼ਿਪ ਦੇ ਉੱਤੇ ਉਹ ਹਾਰਵਰਡ ਪੜ੍ਹਨ ਗਏ ਸੀ, ਔਰ ਹਾਕੀ ਸਕਾਲਰਸ਼ਿਪ, ਉਹਦੇ ਨਾਲ ਕਾਂਗਰਸ ਬਣੇ, ਡੈਪੂਟੀ ਫਾਈਨੈਂਸ ਮਿਨਿਸਟਰ ਬਣੇ ਪਹਿਲਾਂ ਲਿਬਰਲਸ, ਦੈਨ ਕੰਜ਼ਰਵੇਟਿਵਸ ਅੰਡਰ ਜਿਮ ਫਲੈਰਟੀ, ਦੋਨਾਂ ਨੇ ਬਹੁਤ ਕਾਬਲ ਉਹਨੂੰ ਸਮਝਿਆ। ਸੋ ਦੈਟ ਮੀਨ ਕੰਟਰੀ ਵਾਸਤੇ ਹੀ ਵਾਜ਼ ਵੈਰੀ ਗੁੱਡ, ਉਹਦੀ ਸੋਚ ਕੰਟਰੀ ਫਰਸਟ ਸੀਗੀ, ਨਾਟ ਪਾਰਟੀਜ਼ਨ ਫਰਸਟ। ਇਸ ਕਰਕੇ ਦੋਨੇ ਫਾਈਨੈਂਸ ਮਿਨਿਸਟਰ, ਪ੍ਰਾਈਮ ਮਿਨਿਸਟਰ ਨੇ ਸੁਣਿਆ, ਹਾਰਪਰ ਨੇ ਐਕਚੁਅਲੀ ਉਹਨਾਂ ਨੂੰ ਅਪੋਇੰਟ ਕਰਕੇ, ਪ੍ਰਾਈਮ ਮਿਨਿਸਟਰ ਹਾਰਪਰ ਨੇ ਉਹਨਾਂ ਨੂੰ ਬੈਂਕ ਆਫ ਕੈਨੇਡਾ ਦਾ ਗਵਰਨਰ ਬਣਾਇਆ। ਉਦੋਂ ਜਿਹੜਾ ਕ੍ਰਾਈਸਿਸ ਬਹੁਤ ਵੱਡਾ, ਉਹਦੇ ਵਿੱਚ ਕੈਨੇਡਾ ਨੂੰ ਸਟੀਵ ਕੀਤਾ, ਬਚਾਇਆ। ਸਾਡਾ ਇਕਨੋਮਿਕ ਅਮਰੀਕਾ 'ਚ ਬਹੁਤ ਡਾਊਨਫੋਲ ਹੋਈ, ਸਾਡੇ ਕੈਨੇਡਾ ਕੰਪੇਅਰ ਟੂ ਯੂਰਪ ਐਂਡ ਯੂਨਾਈਟਡ ਸਟੇਟਸ ਬਹੁਤ ਵਧੀਆ ਰਿਹਾ, ਬਚ ਕੇ ਰਿਹਾ, ਔਰ ਉਹਨੂੰ ਕਾਫੀ ਉਹਦਾ ਸਿਹਰਾ ਮਿਲਦਾ, ਕ੍ਰੈਡਿਟ ਮਿਲਦਾ। ਫਿਰ ਉਸ ਤੋਂ ਇਲਾਵਾ ਜਦੋਂ ਉਹਦੀ ਟਰਮ ਇੱਥੇ ਫਿਨਿਸ਼ ਹੋ ਗਈ, ਉਹਨਾਂ ਨੂੰ ਯੂਜਲੀ ਉਦੋਂ ਪੈਸੇ ਫਿਰ ਬਹੁਤ ਬੜਾਈ ਦੇ ਹੁੰਦੇ ਆ, ਦੈਟਸ ਵੇਅਰ ਦੇ ਗੋ ਟੂ ਜੇ ਬਿਗ ਕੰਪਨੀਜ਼ ਦਾ ਗੋਲਡਮਨ ਸੈਕਸ ਜਿਹੜਾ ਕਿ ਗਏ ਨਹੀਂ, ਪਰ ਫਿਰ ਇੰਗਲੈਂਡ ਨੇ ਉਹ ਕਿਹਾ ਵੀ ਵੀ ਵਾਂਟ ਯੂ, ਸਾਡਾ ਇੱਥੇ ਕ੍ਰਾਈਸਿਸ ਬਹੁਤ ਹੈ। ਐਂਡ ਜਿਹੜਾ ਕਿ 300 ਸਾਲ ਦੀ ਇੰਗਲੈਂਡ ਦੀ ਹਿਸਟਰੀ 'ਚੋਂ ਨਹੀਂ ਕਦੇ ਵੀ ਫੋਰਨ ਨਹੀਂ ਲਿਆਂਦਾ ਫॉर देयर ਬੈਂਕ, ਬਸ ਨਹੀਂ ਉੱਥੇ ਵੀ ਕੀਤਾ। ਉੱਥੇ ਵੀ ਬ੍ਰੈਕਸਿਟ ਦਾ ਸੀਗਾ, ਮੁੜੋ 'ਚ ਵੀ ਨਹੀਂ ਪਬਲਿਕਲੀ ਐਂਡ ਪ੍ਰਾਈਵੇਟਲੀ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤਾ, ਜਿਹਦੇ ਨਾਲ ਡੈਮੇਜ ਇੰਗਲੈਂਡ ਨੂੰ ਘੱਟ ਹੋਵੇ। ਸੋ ਆਈ ਥਿੰਕ ਐਂਡ ਈਵਨ ਆ ਕੇ ਵੀ ਉਹਨੇ ਕਾਫੀ ਪਬਲਿਕ ਸੈਕਟਰ ਨੂੰ ਆਲਵੇਜ਼ ਐਡਵਾਈਜ਼ਰ ਦਾ ਰੋਲ, ਮੇਰੀ 4 ਸਾਲ ਪਹਿਲਾਂ ਉਹਨਾਂ ਨਾਲ 2 ਵਾਰੀ ਗੱਲਬਾਤ ਹੋਈ, ਇੱਕ ਵਾਰੀ ਇੰਟਰਪਟ ਹੋਈ ਕਿਉਂਕਿ ਫਰਾਂਸ ਦੇ ਪ੍ਰਾਈਮ ਮਿਨਿਸਟਰ ਦੇ ਪ੍ਰੈਜ਼ੀਡੈਂਟ ਦਾ ਕਾਲ ਆ ਗਿਆ, ਮੈਨੂੰ ਐਡਵਾਈਜ਼ ਕਰਾ ਕ੍ਰਾਈਸਿਸ ਦੇ ਉੱਤੇ। ਸੈਕਿੰਡ ਟਾਈਮ ਉਹਨਾਂ ਦਾ ਐਡਜਸਟ ਕਰਨਾ ਪਿਆ ਘੰਟੇ ਦਾ, ਕਿਉਂਕਿ ਇੰਗਲੈਂਡ ਦੇ ਪ੍ਰਾਈਮ ਮਿਨਿਸਟਰ ਦਾ ਆਇਆ ਸੀ। ਸੋ ਦੈਟ ਵਾਜ਼ ਟੂ ਸ਼ੋ ਯੂ ਕਿ ਇੰਨੀ ਹਜੇ ਵੀ ਉਹਨਾਂ ਦੀ ਵੈਲਿਊ ਕਰ ਰਹੇ ਆ ਫੋਰਨ ਗਵਰਨਮੈਂਟਸ। ਈਵਨ ਆਈ ਥਿੰਕ ਅੰਡਰ ਦ ਟਰੰਪ ਐਡਮਿਨਿਸਟ੍ਰੇਸ਼ਨ ਪਹਿਲੀ ਜਿਹੜੀ ਐਂਡ ਬਾਈਡਨ, ਉਹ ਵੀ ਇਹਨਾਂ ਦੀ ਸਲਾਹ ਬੈਂਕ, ਖਾਸ ਕਰਕੇ ਬੈਂਕ ਗਵਰਨਰ ਇਹਨਾਂ ਦੀ ਲੈਂਦੇ ਰਹੇ ਆ। ਸੋ ਆਈ ਥਿੰਕ that Canadians aren't stupid, Canadian ਬੜੇ ਹੁਸ਼ਿਆਰ ਲੋਕ ਆ। ਜਦੋਂ ਨਹੀਂ ਦੇਖਿਆ ਕਿ ਸਾਡਾ ਇਸ ਵੇਲੇ ਟੱਕਰ ਅਮਰੀਕਾ ਦੇ ਨਾਲ ਬਹੁਤ ਵੱਡੀ ਆ, ਸਾਨੂੰ ਬਿਗ ਸੀਰੀਅਸ ਪਲੇਅਰ ਚਾਹੀਦਾ ਜਿਹੜਾ ਉਹਦੇ ਨਾਲ ਉਹਨਾਂ ਨਾਲ ਕੰਪੀਟ ਕਰ ਸਕੇ। ਉਹ ਜਦੋਂ ਕਾਰਨੀ ਨੂੰ ਦੇਖਦੇ ਆ, ਉਹ ਇੱਕ ਸੀਰੀਅਸ ਇਕਨੋਮਿਕ ਇੰਟੈਲੀਜੈਂਟ ਬੀਇੰਗ ਦੇਖਦੇ ਆ। ਹਾਂ, ਪੀਅਰ ਪੋਲੀਅਰ ਸਲੋਗਨਸ ਵੈਰੀ ਗੁੱਡ ਆ। ਉਹ ਜਦੋਂ ਤੁਸੀਂ ਕਿਸੇ ਨੂੰ ਗੁੱਸੇ ਕਰਨਾ, ਐਂਗਰ ਤੁਹਾਡੀ ਫੀਅਰ ਉਬਾਲਣੀ ਉੱਪਰ, ਉਹਦੇ 'ਚ ਬਹੁਤ ਕਾਮਯਾਬ ਆ, ਪਰ ਸੋਲੂਸ਼ਨ ਦੇ ਵਿੱਚ ਬਹੁਤ ਘੱਟ ਆ। ਔਰ ਆਈ ਥਿੰਕ ਕਾਰਨੀ ਕੋ ਸੋਲੂਸ਼ਨਸ ਆ, ਉਹ ਐਂਗਰ ਜਾਂ ਗੁੱਸਾ ਜਾਂ ਸਲੋਗਨਬਾਜ਼ੀ ਉਹਨਾਂ ਕੋਲ ਹੈ ਨਹੀਂ, ਅਤੇ ਉਹਦੇ ਨਾਲ ਉਹ ਬਦਲ ਗਿਆ ਕਲਾਈਮੇਟ ਕਾਫੀ। ਨੈਚੁਰਲੀ ਸਰੀ ਸੈਂਟਰ ਦੀ ਜੀ, ਸਰੀ ਸੈਂਟਰ ਦੇ ਵਿੱਚ ਤੁਸੀਂ ਪਿਛਲੇ 10 ਸਾਲਾਂ ਤੋਂ ਰਿਪਰੈਜ਼ੈਂਟ ਕਰ ਰਹੇ ਹੋ। ਇਫ ਆਈ ਮੇ ਆਸਕ ਯੂ ਕਿ ਤੁਸੀਂ ਐਜ਼ ਪਰਸਨਲ, ਜਿੱਥੇ ਤੁਹਾਡੀ ਪਾਰਟੀ ਨੇ ਨੈਸ਼ਨਲ ਲੈਵਲ 'ਤੇ ਜੋ ਕੰਮ ਕੀਤਾ, ਤੁਹਾਡੀ ਰਾਈਡਿੰਗ ਦੇ ਲੈਵਲ ਦੇ ਉੱਤੇ ਜਿਹੜਾ ਹੈਗਾ, ਉਹਦੇ ਵਿੱਚ ਕਿਹੜੇ ਮੇਜਰ ਤੁਸੀਂ ਸਮਝਦੇ ਹੋ ਕਿ ਤੁਸੀਂ
ਆਪਣਾ ਯੋਗਦਾਨ ਪਾਇਆ ਤੇ ਕੁਝ ਕੰਮ ਕੀਤਾ। ਸ਼ੋਰ ਸੋ ਮੈਂ ਜਦੋਂ ਇਲੈਕਟ ਹੋਇਆ ਸੀ ਤਾਂ 3-4 ਮੁੱਦੇ ਉਸ ਵੇਲੇ ਵੱਡੇ ਸੀ। ਇੱਕ ਤਾਂ ਸਰੀ ਨੂੰ ਆਪਣਾ ਫੇਅਰ ਸ਼ੇਅਰ ਆਫ ਇਨਫਰਾਸਟ੍ਰਕਚਰ ਨਹੀਂ ਸੀ ਮਿਲਿਆ ਬਹੁਤ ਸਾਰੀਆਂ ਦਾ, ਚਾਹੇ ਉਹ ਕਹਿ ਲਓ ਟਰਾਂਸਪੋਰਟੇਸ਼ਨ ਦੇ ਵਿੱਚ ਹੈ, ਚਾਹੇ ਉਹ ਯੂਨੀਵਰਸਿਟੀ ਬਹੁਤ ਸੈਕੰਡਰੀ ਦੇ ਵਿੱਚ ਹੈਗਾ, ਚਾਹੇ ਉਹ ਲਾਅ ਇਨਫੋਰਸਮੈਂਟ ਦੇ ਵਿੱਚ ਹੈਗਾ। ਸੋ ਇਹ ਮੈਂ ਪਹਿਲਾਂ ਦੇਖਿਆ। ਔਰ ਦੂਸਰਾ ਉਹਦੇ ਵਿੱਚ ਦੂਸਰੀ ਜਿਹੜੀ ਗੱਲ ਸੀ ਕਿਸੇ ਉਦੋਂ ਕ੍ਰਾਈਮ ਬਹੁਤ ਸੀ, ਆਪਾਂ ਸਾਰਾ ਦੇਖਿਆ ਨੌਜਵਾਨ ਸਾਡੇ ਕਾਫੀ ਗੈਂਗ ਵਾਇਲੈਂਸ ਵਿੱਚ। ਉਹ ਮੇਰਾ ਪਰਸਨਲੀ ਕਾਫੀ ਪੈਸ਼ਨੇਟ ਸੀਗਾ, ਮੈਂ ਯੰਗ ਏਜ ਤੋਂ ਇਸ ਚੀਜ਼ ਦੇ ਵਿੱਚ ਇੰਗੇਜ ਕਰਦਾ ਸੀ। ਨੰਬਰ 3 ਮੈਂ ਦੇਖਿਆ ਕਿ ਜਸਟ ਸਿਟੀ ਸੈਂਟਰ ਐਡੀ ਵੱਡੀ ਆ ਅਤੇ ਇਹਨੂੰ ਕਿੱਦਾਂ ਐਕਸਪੈਂਡ ਕਰਨਾ, ਗਵਰਨਮੈਂਟ ਜੋਬਸ ਕਿੱਦਾਂ ਇੱਥੇ ਲਿਆਉਣੀਆਂ। ਵੇ ਅਸੀਂ ਲੋਕ ਮੈਂ ਦੇਖ ਲਿਆ ਸੀ ਕਿ ਕਲਚਰਲੀ ਚੇਂਜ ਹੋ ਗਿਆ ਕਿ ਡਾਊਨ ਟਾਊਨ ਕੰਮ ਨਹੀਂ ਕਰਨਾ ਮੰਗਦੇ ਵੈਨਕੂਵਰ, ਉਹ ਸਾਰੇ ਆਪਣੇ 20 ਮਿੰਟ 30 ਮਿੰਟ ਦੇ ਵਿੱਚ ਕੰਮ ਕਰਨਾ ਚਾਹੁੰਦੇ। ਸੋ ਫॉर द ਫਰਸਟ ਥਿੰਗ ਮੈਂ ਇਨਫਰਾਸਟ੍ਰਕਚਰ 'ਤੇ ਦੇਖਿਆ, ਉਹਦੇ ਵਿੱਚ ਅਸੀਂ ਸਕਾਈ ਟ੍ਰੇਨ ਉਦੋਂ LRT ਨੇ ਪਹਿਲਾਂ ਪੁਸ਼ ਕੀਤਾ ਸੀ, ਫਿਰ ਸਿਟੀ ਨੇ ਕਿਹਾ ਸਕਾਈ ਟ੍ਰੇਨ ਸੀਗਾ ਜਿਹੜਾ ਤੁਹਾਨੂੰ ਠੀਕ ਹੈ ਉਹ ਕੀਤਾ, ਤਾਂ ਕਿ ਉਹ 1985 ਤੋਂ ਬਾਅਦ ਕਦੇ ਸਕਾਈ ਟ੍ਰੇਨ ਸਰ ਨਹੀਂ ਬੜੀ। ਬਰਨਮ ਵਿੱਚ ਸਾਰੀ ਰੈਪ ਅਰਾਊਂਡ ਹੋ ਗਈ, ਖਤਮ ਹੋ ਗਈ, ਰਿਚਮੰਡ ਹੋ ਗਈ, ਬਟ ਨਥਿੰਗ ਹੀਅਰ। ਸੋ ਉਹ ਅਸੀਂ ਕੀਤਾ। ਨੰਬਰ 2 ਸਾਈਮਨ ਫਰੇਜ਼ਰ ਯੂਨੀਵਰਸਿਟੀ ਨੇ ਕੈਂਪਸ ਬਣਾਇਆ ਸੀ, ਉਹ ਛੋਟਾ ਸੀ, ਹਜੇ ਵੀ ਜਿਹੜੇ ਮੇਜਰਸ ਇੰਜੀਨੀਅਰਿੰਗ ਮੈਡੀਕਲ ਇਹ ਹੈ ਨਹੀਂ ਸੀ। ਸੋ ਸਭ ਤੋਂ ਪਹਿਲਾਂ ਐਂਡਰੂ ਪੈਡਰ ਨੂੰ ਮੈਂ ਮਿਲਿਆ, ਉਹ ਨਹੀਂ ਕਿਹਾ ਮੇਰਾ ਡ੍ਰੀਮ ਹੈ ਜੇ ਇੰਜੀਨੀਅਰਿੰਗ ਕੈਂਪਸ ਅਤੇ ਸਸਟੇਨੇਬਲ ਐਨਰਜੀ ਦਾ ਆ ਜਾਵੇ। 90 ਮਿਲੀਅਨ ਸੀ, ਅਸੀਂ ਉਹ BC ਗਵਰਨਮੈਂਟ ਨੂੰ ਫਾਈਟ ਕਰਕੇ ਅੱਧ ਕਰਕੇ ਉਹ ਕੈਂਪਸ ਇੱਕ ਟਰਨ ਦੇ ਵਿੱਚ ਨਾਟ ਓਨਲੀ ਫੰਡ ਕਰਾ ਕੇ ਬਣਾਇਆ ਅਤੇ ਖਿਲਾਇਆ ਵੀ ਆ ਉਹ। ਨੰਬਰ 3 UBC ਨੂੰ ਮੈਂ 3-4 ਵਾਰੀ 6 ਵਾਰੀ ਟੋਟਲ ਨੂੰ ਸਰੀ 'ਚ ਲਿਆਂਦਾ ਪ੍ਰੈਜ਼ੀਡੈਂਟ ਉਹਨਾਂ ਨੂੰ। ਵੇ ਲੁੱਕ ਤੁਹਾਡੇ 5000 ਸਟੂਡੈਂਟਸ ਇੱਥੋਂ ਉੱਥੇ ਆਉਂਦੇ ਆ ਅਤੇ ਤੁਹਾਡੇ 500 ਫੈਕਲਟੀ ਵੀ ਉੱਥੇ ਜਾਂਦੀ ਹੈ। ਵੇ ਵਾਈ ਇਹਨਾਂ ਕਮਿਊਨਿਟੀ ਦੇ ਵਿੱਚ, ਔਰ ਬੜੇ ਹੁਸ਼ਿਆਰ ਬੱਚੇ ਤੋਂ ਅਸੀਂ ਤੁਹਾਡੇ ਬੱਚੇ ਬੜੇ ਹੁਸ਼ਿਆਰ ਹੈ। ਯੂ ਪ੍ਰੋਬਬਲੀ ਨੋ ਦੇ ਫਰੈਂਡਸ। ਬਹੁਤ ਸਾਰੇ ਪੈਰੈਂਟਸ ਕਹਿੰਦੇ ਨਹੀਂ UBC ਨੂੰ ਛੱਡ ਦੇ, ਇੱਥੇ SRU ਚੱਲ ਜਾ, ਦੂਰ ਬਹੁਤ ਪੈਂਦਾ। ਐਂਡ ਆਈ ਡਿਡਨਟ ਵਾਂਟ ਕਿ superior education ਉਹ ਛੱਡ ਜਾਣ just for 10 minutes ਜਾਂ 30 minutes ਦੀ ਡਰਾਈਵ ਦਾ ਕੇ। ਦੈਨ ਸਾਡੇ ਕੋਲ ਫੋਰੈਂਸਿਕ ਲੈਬ ਨਹੀਂ ਸੀ। RCMP ਨੇ ਕਿਹਾ ਕਿ ਸਾਡੇ ਕੋਲ ਫੋਰੈਂਸਿਕ ਲੈਬ ਨਹੀਂ, ਆਟਵਾ ਨੂੰ ਭੇਜਣਾ ਪੈਂਦਾ ਐਵੀਡੈਂਸ। ਉਹ ਸਭ ਤੋਂ ਲਾਰਜੈਸਟ ਕੈਨੇਡਾ ਦੀ 60 ਮਿਲੀਅਨ ਦੀ ਫੋਰੈਂਸਿਕ ਲੈਬ, ਉੱਥੇ 150 60 ਸਾਇੰਟਿਸਟ ਉਹ ਕੰਮ ਕਰਦੇ ਤਾਂ ਕਿ ਉਹ ਕੁਇਕਲੀ ਫੋਰੈਂਸਿਕ ਬਲਿਸਟਿਕਸ ਐਂਡ ਬਲੱਡ ਸੈਂਪਲਸ ਜਿਹੜੀ ਉਹ ਕੁਇਕਲੀ ਕਰਕੇ ਤਾਂ hopefully crime solve ਹੋਗਾ ਕੁਝ ਜੀ। The other thing, veterans affairs ਸਾਡੇ ਸੋ ਕੰਜ਼ਰਵੇਟਿਵ ਪਾਰਟੀ ਨੇ 8 veterans affairs ਸੈਂਟਰ 9 ਬੰਦ ਕਰਤੇ ਸੀ। ਉਹ ਪ੍ਰਾਈਮ ਮਿਨਿਸਟਰ ਦਾ ਪਹਿਲਾਂ ਅਸੀਂ 9 ਖਿਲਾਉਣ ਨੂੰ, ਪਰ ਉਹਨੇ ਇੱਕ ਬਜਟ ਨਵੇਂ ਦਾ ਵੀ ਦੇ ਦਿੱਤਾ ਸੀ। ਕਿਉਂ ਉਹ ਫਿਰ ਮੈਂ ਆਪਣਾ ਬਿਜ਼ਨਸ ਕੇਸ ਪ੍ਰੈਜ਼ੈਂਟ ਕੀਤਾ ਕਿ ਸਾਡੇ 5,500 ਵੈਟਰਨਸ ਸਰੀ ਐਂਡ ਇਟਸ ਰੀਜਨ ਦੇ ਵਿੱਚ ਹੈਗੇ ਆ। ਇਹਨਾਂ ਨੂੰ ਆਇਆ ਡਾਊਨ ਟਾਊਨ ਜਾਣਾ ਪੈਂਦਾ, ਅਦਰਵਾਈਜ਼ ਬਹੁਤ ਦੂਰ ਪੈਂਦਾ। ਐਂਡ ਦੇਰ ਯੂਜਲੀ ਵੈਰੀ ਹਾਰਡ ਫॉर them to do। ਉਹ ਬਿਜ਼ਨਸ ਕੇਸ ਦੇ ਨਾਲ ਅਸੀਂ ਫਿਰ ਵੈਟਰਨ ਸੈਂਟਰ ਫਰਸਟ ਓਨਲੀ ਨਿਊ ਵਨ ਉਹਨੇ ਰਈਚ ਖਿਲਾਇਆ। ਐਂਡ ਦੈਨ finally ਸਾਡੇ small Surrey is, as you know, a small and medium sized business। ਇੱਥੇ ਵੱਡੇ Fortune 500 ਕੰਪਨੀ ਨਹੀਂ ਹੈਗੀ ਹੈ। ਸੋ ਉਹਨਾਂ ਵਾਸਤੇ ਸਾਡੀ ਗਵਰਨਮੈਂਟ ਏਜੰਸੀ ਹੈਗੀ, ਅੱਗੇ ਹੁੰਦੀ ਸੀ ਵੈਸਟਰਨ ਡਿਵਰਸੀਫਿਕੇਸ਼ਨ। ਅਨਫੋਰਚੂਨੇਟਲੀ ਉਹ ਅਸੀਂ ਕਿਹਾ ਕਿ ਉਹ ਐਡਮਿੰਟਨ ਹੈਡਕੁਆਰਟਰਡ ਆ, BC ਨੂੰ ਲੱਗ ਜਾਏਗੀ ontario as they ਉਹ ਸਾਡਾ ਪ੍ਰਾਇਰੀਜ਼ ਨਾਲ really ਮੇਲ ਹੈ ਨਹੀਂ। ਜੋ ਆਇਲ ਐਂਡ ਗੈਸ ਵਾਲੇ ਬਿਗ ਉਹਨਾਂ ਦੇ ਪ੍ਰੋਜੈਕਟਸ ਆ, ਸਾਡਾ ਕੋਸਟਲ ਆ, ਅਰਬਨ ਡਿਫਰੈਂਟ ਆ। ਸੋ ਉਹ ਅਸੀਂ ਪਹਿਲਾਂ ਤਾਂ ਜੁਦੀ ਕਰਾ ਕੇ ਫਿਰ ਉਹਦਾ ਹੈਡਕੁਆਰਟਰ ਲਈ ਮੈਂ ਲੌਬੀ ਕੀਤਾ ਕਿ ਉਹ ਸਰੀ ਜੁੜਨਾ ਚਾਹੀਦਾ। ਇਹ ਲੋਜਿਸਟਿਕਸ ਹੈਡ ਆ, ਬੋਰਡਰਸ US ਡੈਲਟਾ ਪੋਰਟ, ਫਰੇਜ਼ਰ ਪੋਰਟ ਇਹਦੇ ਨਜ਼ਦੀਕ ਆ। ਸੋ ਸਾਡੇ ਬਿਜ਼ਨਸ ਕਾਰਖਾਨੇ ਸਾਰੇ ਸਮਾਲ ਮੀਡੀਅਮ ਸਾਈਜ਼ ਇੱਥੇ ਆ। ਉਹਨਾਂ ਦਾ ਵੀ ਮਿਡ ਬਜਟ ਜਿਹੜਾ 5 ਮਿਲੀਅਨ ਆ। ਸੋ 2 ਤੋਂ 10 ਮਿਲੀਅਨ ਤੱਕ ਗਰੰਟਾਂ ਦਿੰਦੇ। ਸੋ ਮੈਂ ਕਿਹਾ ਦੈਟ ਰੀਅਲੀ ਹੈਲਪਸ ਹੀਅਰ, ਨਾਟ ਡਾਊਨ ਟਾਊਨ ਜਿੱਥੇ ਗੂਗਲ ਮਾਈਕਰੋਸਾਫਟ ਨੂੰ 5-10 ਮਿਲੀਅਨ ਕੁਛ ਬਣਦਾ। ਪਰ ਇਹ ਜਿਹੜੀ ਸਾਡੇ ਇੱਥੇ ਲੋਕਲ ਸਮਾਲ ਮੀਡੀਅਮ ਬਿਜ਼ਨਸ ਆ ਜੀ, ਇਹਨਾਂ ਨੂੰ ਉਹਦਾ ਹੈਡ ਆਫਿਸ ਦਿਸ ਈਅਰ January 27 ਤੇ 200 ਵਿਅਕਤੀ ਉੱਤੇ ਕੰਮ ਕਰਦਾ। 5 ਹੋਰ ਦਫ਼ਤਰ ਅਕ੍ਰਾਸ BC ਖੁੱਲ੍ਹੇ ਐਂਡ 100 ਉੱਥੇ ਵਿਅਕਤੀ ਕੰਮ ਕਰਦੇ। ਸੋ ਦੀਜ਼ ਇਜ਼ ਲਾਈਕ ਜਿਹਨਾਂ ਜੋਬਾਂ ਵੀ ਫੈਡਰਲ ਗਵਰਨਮੈਂਟ ਦੀਆਂ ਆਉਣ, ਸਹੂਲਤਾਂ ਵੀ ਲੋਕਾਂ ਨੂੰ ਮਿਲਣ, ਐਂਡ ਇਹ ਹੱਬ ਬਣ ਜਾਵੇ ਕਿ ਫੈਡਰਲ ਗਵਰਨਮੈਂਟ ਦੇ ਜੋਬਸ ਦਾ ਐਂਡ ਸਰਵਿਸ ਸੈਂਟਰ ਦਾ ਹੱਬ ਬਣ ਜਾਵੇ, which is now ਹੁਣ ਆਈਡੈਂਟੀਫਾਈਡ ਕਿ downtown Vancouver and downtown Surrey Center will be equal hubs। ਜਦੋਂ ਵੀ ਕੋਈ ਨਵਾਂ ਮਹਿਕਮਾ ਖੁੱਲੂਗਾ ਦੋਨਾਂ ਨੂੰ ਹੱਕ ਮਿਲੂਗਾ ਉੱਥੇ ਖੋਲ੍ਹਣ ਵਾਸਤੇ। that was my goal। ਇਹ ਆਪਾਂ ਕੋਸ਼ਿਸ਼ ਕੀਤੀ। ਤੁਸੀਂ ਕ੍ਰਾਈਮ ਦਾ ਜ਼ਿਕਰ ਕੀਤਾ, ਆਮ ਤੌਰ 'ਤੇ ਜਿਹੜਾ ਕਿਹਾ ਜਾਂਦਾ ਜੀ ਲਿਬਰਲਸ ਆਰ ਸੌਫਟ ਔਨ ਕ੍ਰਾਈਮ। ਤੁਹਾਡੇ ਸਰੀ ਸੈਂਟਰ 'ਚ ਇੱਕ ਉਹ ਸਾਹ ਸੀ ਜਦੋਂ ਕਿ ਅਸੀਂ ਦੇਖਦੇ ਸੀ ਤੁਹਾਡੇ ਔਰ ਡਾਊਨਟਾਊਨ ਦੇ ਆਸ-ਪਾਸ ਬਹੁਤ ਜ਼ਿਆਦਾ ਕ੍ਰਾਈਮ ਹੋਇਆ ਕਰਦਾ ਸੀ, ਔਰ ਉਸ ਤੋਂ ਬਾਅਦ ਉੱਥੇ ਡਿਵੈਲਪਮੈਂਟ ਸ਼ੁਰੂ ਹੋਈ ਅਤੇ ਹੁਣ ਸਰੀ ਸੈਂਟਰ ਜਿਹੜਾ ਇਸ
downtown is one of the best and it's developing at a big pace. ਸੋ ਕ੍ਰਾਈਮ ਨੂੰ ਲੈ ਕੇ ਤੁਸੀਂ ਕੀ ਸਮਝਦੇ ਹੋ? ਤੁਹਾਡੀ ਪਾਰਟੀ ਦੀ ਜਿਹੜੀ ਪਾਲਿਸੀ ਹੈਗੀ ਹੈ, ਜਿਹੜੇ ਆਮ ਜਨਤਾ ਜਾਣਨਾ ਚਾਹੁੰਦੀ ਹੈਗੀ ਹੈ ਕਿ ਇਹ ਕਈ ਵਾਰੀ ਦੇਖਣ ਨੂੰ ਮਿਲਦਾ ਇੱਕ ਬੰਦਾ ਰਿਪੀਟਡ ਅਫੈਂਡਰ ਹੈਗਾ ਹੈ, ਉਹ ਬਾਅਦ ਛੁੱਟ ਜਾਂਦਾ ਹੈਗਾ ਅਤੇ ਲੋਕ ਕਹਿੰਦੇ ਇਸ ਕਾਨੂੰਨ ਸਖਤ ਕਰਨਾ ਚਾਹੀਦਾ। ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਆਵਾਜ਼ ਤੁਸੀਂ ਸਮਝਦੇ ਹੋ ਕਿ ਇਸ ਦੀ ਜ਼ਰੂਰਤ ਹੈਗੀ ਹੈ ਕਿ ਥੋੜ੍ਹਾ ਜਿਹਾ ਕ੍ਰਾਈਮ ਜਿਹੜੇ ਲੋਕ ਕਰਦੇ ਨੇ ਉਹਨਾਂ ਨੂੰ ਡਰ ਹੋਵੇ, ਕੁਝ ਡਿਟਰੈਂਸ ਹੋਵੇ ਤਾਂ ਕਿ ਦੁਬਾਰਾ ਉਹ ਰਿਪੀਟ ਅਫੈਂਡਰ ਨਾ ਬਣ? ਸੋ ਦੇਖੋ ਇਹ ਦੋ ਪਾਰਟ ਹੈ। ਜਿਹੜਾ ਤੁਸੀਂ ਕਿਹਾ ਪਹਿਲਾਂ ਜਦੋਂ ਮੈਂ ਆਇਆ ਉਦੋਂ ਟੈਂਟ ਸਿਟੀ ਸੀਗੀ ਉਹ 135 ਇਹ ਸਾਰੀ ਇਟ ਵਾਜ਼ ਐਂਬੈਰਸਿੰਗ ਔਰ ਉਹਨਾਂ ਦਾ ਵਾਸਤੇ ਵੀ ਬੜਾ ਉਹ ਵਿਚਾਰੇ ਕੋਈ ਜਾਣ ਬੁੱਝ ਕੇ ਨਹੀਂ ਉੱਥੇ ਬੈਠੇ, ਨਸ਼ਾ ਜਾਂ ਮਾਨਸਿਕ ਤੌਰ 'ਤੇ ਉਹਨਾਂ ਦੀ ਪ੍ਰੋਬਲਮਾਂ ਸੀਗੀਆਂ। ਉਹ ਅਸੀਂ ਟੈਂਟ ਸਿਟੀ ਨੂੰ ਰਿਮੂਵ ਕਰਕੇ ਟੈਂਪਰੇਰੀ ਸ਼ੈਲਟਰ ਕੀਤਾ। ਫਿਰ ਮੈਨੂੰ ਲੋਕਲ ਬਿਜ਼ਨਸਾਂ ਨੇ ਬਹੁਤ ਧੰਨਵਾਦ ਕੀਤਾ। ਉਹ ਕਹਿੰਦੇ ਜਦ ਦੇ ਤੁਸੀਂ ਟੈਂਪਰੇਰੀ ਕੀਤੇ ਆ, ਸਾਡਾ ਜਿਹੜਾ ਕਾਪਰ ਸਟੀਲਿੰਗ ਕ੍ਰਾਈਮ ਉਹ 10 ਤੋਂ 6 ਕਰਕੇ ਕੋਲ 10 ਵਜੇ ਅੰਦਰ ਵੜਨਾ ਪੈਂਦਾ 6 ਤੋਂ ਪਹਿਲਾਂ, ਉਹ ਵੀ ਠੀਕ ਬੈਟਰ ਹੋ ਗਿਆ। ਉਹਨਾਂ ਨੂੰ ਮੈਡੀਕਲ ਐਕਸਪੈਂਸ ਹਾਸਪਿਟਲ ਦਾ ਘੱਟ ਸੀ, ਕਈ ਸਰਜਰੀ ਕਰਾ ਕੇ ਜੇ ਹੋਮਵਰਸ ਚੱਲ ਜਾਓ ਉਹ ਫਿਰ ਇਨਫੈਕਟ ਹੋ ਜਾਂਦਾ, ਫਿਰ ਤੁਸੀਂ 20-30 ਦਿਨ ਤੁਸੀਂ ਹਾਸਪਿਟਲ 'ਚ ਰਹਿੰਦੇ ਆ, ਉਹਦਾ ਖਰਚ 10 ਬੰਦਿਆਂ ਨੂੰ ਰੱਖਣ ਦਾ ਖਰਚ ਦਾ ਬਰਾਬਰ ਹੈ। ਸੋ ਦੈਟ ਵਾਜ਼ ਵੈਰੀ ਹੈਲਪਫੁਲ। ਨੰਬਰ 2 ਜਿਹੜਾ ਇਹ ਕ੍ਰਾਈਮ ਦੀ ਗੱਲ ਹੈ, ਇਹ ਦੇਖੋ ਲਾਟ ਆਫ ਸੁਪਰੀਮ ਕੋਰਟ ਡਿਸੀਜਨਸ ਆ ਗਏ ਸੀ ਜਿਹਦੇ ਕਰਕੇ ਜਿਹੜੇ ਸਾਡੇ ਕੋਰਟਸ ਆ ਉਹ ਪ੍ਰਿਜ਼ਨ ਦੇ ਵਿੱਚ ਨਹੀਂ ਕਰਦੇ ਐਂਡ ਉਹਦੇ ਵਿੱਚ ਹੋਲਿਸਟਿਕ ਅਪਰੋਚ ਦੀ ਲੋੜ ਆ। ਐਕਚੁਅਲੀ ਡਿਟਰੈਂਸ ਲਾਅ ਦੇ ਕਰਕੇ ਘੱਟ ਆ। ਸੋ ਜੇ ਆਪਾਂ ਕੋਈ ਵੀ ਵਿਅਕਤੀ ਦੇਖੋ ਜਿਹੜਾ ਸ਼ੂਟ ਕਰਦਾ ਉਹ ਇਹ ਨਹੀਂ ਕਰਦਾ ਕਿ ਮੈਨੂੰ 12 ਸਾਲ ਦੀ ਸਜ਼ਾ ਕਰਨੀ ਤਾਂ ਮੈਂ ਗੋਲੀ ਮਾਰ ਦਿੰਦਾ, ਜੇ 20 ਦੀ ਆ ਤਾਂ ਮੈਂ ਨਹੀਂ ਮਾਰਨੀ। ਰਾਈਟ। ਜਿਹੜਾ ਚੋਰੀ ਕਰਦਾ ਉਦੋਂ ਦੇਖਦਾ ਨਹੀਂ ਕਿ ਮੈਂ 6 ਮਹੀਨੇ ਦੀ ਸਜ਼ਾ ਕਿ ਮੈਂ 3 ਸਾਲ ਦੀ ਮੈਂ ਚੋਰੀ ਕਰਾਂ ਕਿ ਨਹੀਂ ਕਰਾਂ। ਰੀਅਲ ਜਿਹੜਾ ਪ੍ਰੈਸ਼ਰ ਹੈਗਾ ਕਿ ਉਹਨਾਂ ਨੂੰ ਜਿਹੜੀ ਕੋਰ ਪ੍ਰੋਬਲਮਸ ਹੈ ਉਹ ਤੋਂ ਦੂਰ ਕਰੋ। ਦੂਸਰਾ ਥੋੜ੍ਹਾ ਸਾਨੂੰ ਪ੍ਰੋਵਿੰਸ਼ਲੀ ਵੀ ਬਹੁਤ ਪ੍ਰੋਬਲਮ ਹੈ ਕਿ ਅਸੀਂ ਚਲੋ ਬਲੇਮ ਫੈਡਰਲ ਗਵਰਨਮੈਂਟ ਦਾ ਇੱਕ ਸਾਡਾ ਲਿਬਰਲ ਪਾਰਟੀ ਦਾ ਸਿਧਾਂਤ ਸੀ ਕਿ ਬੜਾ ਬਲੇਮ ਨਹੀਂ ਪ੍ਰੋਬਲਮ ਸਾਨੂੰ ਕਰਦੇ, ਪਰ ਰੀਜ਼ਨ ਜਿਹੜੇ ਜੱਜ ਛੱਡ ਜਾਂਦੇ ਆ ਬੇਲ ਦੇ ਦਿੰਦੇ ਆ, ਉਹ ਕਹਿੰਦੇ ਦ ਪ੍ਰਿਜ਼ਨ ਇਜ਼ ਫੁੱਲ। ਸੋ ਮੈਂ ਜਿਹੜਾ ਪ੍ਰੋਪਰਟੀ ਕ੍ਰਾਈਮ ਵਾਲਾ ਵਿਅਕਤੀ ਆ ਇਹਨੂੰ ਮੈਂ ਨਹੀਂ ਜੇਲ੍ਹ ਦੇ ਵਿੱਚ ਭੇਜਣਾ। ਉਸ ਕਰਕੇ ਉਹ ਰੀਪੀਟ ਪ੍ਰੋਪਰਟੀ ਫੈਡਰ ਜਿਹੜੇ ਚੋਰੀ ਜਿਹੜੇ ਕਰਦੇ ਉਹ ਮੁੜ ਕੇ ਫਿਰ ਆ ਜਾਂਦੇ ਸੀਗੇ। ਉਹਦੇ ਵਾਸਤੇ ਡੈਫੀਨਿਟਲੀ ਰਿਵਿਊ ਚਾਹੀਦਾ, ਉਹ ਟਾਈਪ ਆਫ ਕ੍ਰਿਮੀਨਲਸ ਨੂੰ ਮੁੜ ਕੇ ਅੰਦਰ ਜਾਣਾ ਚਾਹੀਦਾ। ਦੂਸਰੀ ਤੌਰ 'ਤੇ ਜਿਹੜੇ ਮਾਨਸਿਕ ਤੌਰ 'ਤੇ ਜਾਂ ਡਰੱਗ ਐਡਿਕਸ਼ਨ ਕਰਕੇ ਉਹਨਾਂ ਨੂੰ ਇਨਵੋਲੰਟਰੀ ਇਨਕਾਰਸਰੇਸ਼ਨ ਵੀ ਸਮ ਪੁਆਇੰਟ ਚਾਹੀਦੀ। ਹੁਣ ਫਾਈਨਲੀ BC ਗਵਰਨਮੈਂਟ ਉਸ ਬਾਰੇ ਬੋਲਣ ਲੱਗ ਪਈ ਆ। ਮੈਂ ਬੋਰਨ ਐਂਡ ਰੇਜ਼ਡ ਇੱਥੇ BC 'ਚ ਆ। ਜਦ ਦਾ ਇਹਨੇ ਫਿਰ ਰਿਵਰ ਵਿਊ ਬੰਦ ਹੋਇਆ ਉਹ ਤੋਂ ਪ੍ਰੋਬਲਮ, ਕਿਉਂਕਿ ਵਿਅਕਤੀ ਜਦੋਂ ਉਹਦੇ ਕੋਲ ਮੈਂਟਲ ਹੈਲਥ ਦੀ ਇੱਕ ਪ੍ਰੋਬਲਮ ਹੈ, ਉਹ ਮੈਂਟਲ ਹੈਲਥ ਨੂੰ ਡੀਲ ਕਰਦਾ ਇੱਕ ਪ੍ਰੋਬਲਮ ਉਹ ਵੱਡੀ ਔਨ ਇਟਸ ਓਨ ਇਜ਼ ਅ ਬਿਗ ਟਾਸਕ। ਤੁਸੀਂ ਉਹਨੂੰ ਕਹਿ ਦਿਓ ਘਰ ਦੇ ਵਿੱਚ ਤੂੰ ਦਵਾਈ ਖਾ ਤੂੰ ਆਪੇ ਠੀਕ ਹੋ ਜਾਣਾ, ਉਹ 2 ਦਿਨ ਨਹੀਂ ਖਾਧੀ ਕਿਉਂਕਿ ਉਹ ਸ਼ਟ ਆਫ ਨਹੀਂ ਤੁਸੀਂ ਔਰ ਆਪ ਦਵਾਈ ਕਹਿ ਸਕਦੇ ਹੋ ਕਿ ਉਹ ਵੀਨ ਡਾਊਨ ਕਰਨੀ ਪੈਂਦੀ। ਉਹ ਵਿਅਕਤੀ ਸਟਰੀਟ 'ਤੇ ਚੱਲ ਜਾਂਦਾ, ਉਹ ਆਏ ਨੂੰ ਡਰੱਗ ਡੀਲਰ ਜਾਂ ਡਰੱਗ ਪੈਡਲਰ ਬਣਾ ਦਿੰਦੇ ਜਾਂ ਪ੍ਰੋਸਟੀਟਿਊਸ਼ਨ ਜੋ ਔਰਤ ਆ ਤਾਂ ਉਹ ਉੱਧਰ ਲੈ ਜਾਂਦੇ ਆ। ਉਹਨੂੰ ਫਿਰ ਡਬਲ ਪ੍ਰੋਬਲਮ ਹੋ ਜਾਂਦੀ ਔਰ ਡਰੱਗ ਐਡਿਕਸ਼ਨ ਵੀ ਹੋ ਗਈ ਪਲੱਸ ਮਾਨਸਿਕ ਤੌਰ 'ਤੇ 2 ਪ੍ਰੋਬਲਮ ਉਹਨਾਂ ਨੂੰ ਡੀਲ ਕਰਨਾ ਬਹੁਤ ਔਖਾ ਕਿਉਂਕਿ ਦੇ ਬੋਥ ਵੈਰੀ ਹਾਰਡ ਪ੍ਰੋਬਲਮਸ ਆਫ ਦੇਅਰ ਓਨ। ਐਬਸੋਲੂਟਲੀ। ਉਹਦੇ ਵਾਸਤੇ ਹੁਣ ਫਾਈਨਲੀ ਗਵਰਨਮੈਂਟ ਸੋਚਣ ਲੱਗ ਪਈ ਹੈ ਪ੍ਰੋਵਿੰਸ਼ਲੀ ਜਿਹੜੀ ਹੈਲਥ ਕੇਅਰ ਕਰਦੀ ਆ, ਹਾਂ ਅਸੀਂ ਰਿਵਰ ਵਿਊ ਵਰਗੇ ਨੂੰ ਮੁੜ ਕੇ ਖਿਲਾਈਏ, ਬੈਟਰ ਫੈਸਿਲਿਟੀ ਉਹਦਾ ਕਰੀਏ ਐਂਡ ਇਹਨਾਂ ਨੂੰ ਹੈਲਪ ਚਾਹੀਦੀ ਆ ਤਾਂ ਕਿ ਇਹ ਰੀਪੀਟ ਚੋਰੀ ਵਾਰ-ਵਾਰ ਨਾ ਕਰਨ ਆਪਣੀ ਹੈਬਿਟ ਨੂੰ ਫੁਲਫਿਲ ਕਰਨ ਵਾਸਤੇ। ਨਹੀਂ ਦੇ ਵੈਰੀ ਰਾਈਟਲੀ ਸੈਡ, ਬਟ ਉਹਦੇ 'ਚ ਆਮ ਬੰਦਾ ਇਹ ਨਹੀਂ ਦੇਖਦਾ ਕਿ ਪ੍ਰੋਵਿੰਸ਼ੀਅਲ ਮੈਟਰ ਹੈ ਫੈਡਰਲੀ, ਦੇ ਵਾਂਟ ਪੀਸ, ਦੇ ਵਾਂਟ ਸਿਕਿਉਰਿਟੀ। ਹਾਂਜੀ। ਐਂਡ ਉਹਦੇ ਵਿੱਚ ਜਿਹੜਾ ਇਹ ਇੱਕ ਦੋਸ਼ ਹੈ ਕਿ ਬਈ ਕੈਨੇਡਾ ਦੇ ਵਿੱਚ ਜੋ ਮਰਜ਼ੀ ਜੁਰਮ ਕਰ ਲਓ ਤੁਸੀਂ ਛੁੱਟਦਾ ਜਾਣਾ ਹੀ ਹੈ। ਇੱਕ ਇਹੋ ਜਿਹੀ ਦੀ ਪਰਸੈਪਸ਼ਨ ਹੈਗੀ ਹੈ। ਤੁਸੀਂ ਸਮਝਦੇ ਹੋ ਕਿ ਬੀਇੰਗ ਇਨ ਦ ਪਾਰਲੀਮੈਂਟ ਇਹ ਇਸ਼ੂਜ਼ ਦੇ ਉੱਤੇ ਆਫਕੋਰਸ ਤੁਸੀਂ ਡਿਸਕਸ਼ਨ ਕਰਦੇ, ਯੂ ਆਰ ਪਾਰਟ ਐਂਡ ਪਾਰਸਲ ਆਫ ਦ ਕਮਿਊਨਿਟੀ, ਇੱਥੇ ਹੀ ਤੁਸੀਂ ਰਹਿੰਦੇ ਹੋ, ਵੱਡੇ ਬੱਚੇ ਵੀ ਇੱਥੇ ਰਹਿੰਦੇ ਨੇ। ਜਿਹੜਾ ਇੱਕ ਡਰ ਇੱਕ ਖੌਫ ਹੈ ਉਹ ਹੈਗਾ ਲੋਕਾਂ। ਸੋ ਡੂ ਯੂ ਥਿੰਕ ਕਿ ਇਹਨਾਂ ਇਸ਼ੂਜ਼ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਾਰਲੀਮੈਂਟ ਵਿੱਚ ਕੁਝ ਜੁਡੀਸ਼ੀਅਲ ਰਿਵਿਊ ਦੀ ਜਾਂ ਕੁਝ ਹੋਰ ਸਿਸਟਮ ਦੇ ਉੱਤੇ ਗੱਲ ਹੋਵੇ ਤਾਂ ਕਿ ਲੋਕ ਜਿਹੜੇ ਨੇ, ਕਿਉਂਕਿ ਡੈਮੋਗ੍ਰਾਫਿਕਸ ਚੇਂਜ ਹੋ ਰਹੇ ਕੈਨੇਡਾ ਦੇ ਐਂਡ ਉਹਦੇ ਵਾਸਤੇ ਲੋਕ ਚਾਹੁੰਦੇ ਨੇ ਕਿ ਜੀ ਕੁਛ ਨਾ ਕੁਝ ਐਸਾ ਹੋਵੇ ਜਿਹਦੇ ਨਾਲ ਕੋਈ ਸੁਰੱਖਿਅਤ ਮਹਿਸੂਸ ਕਰਨ। ਐਜ਼ ਅ ਮੈਟਰ ਫੈਕਟ ਇਨ ਸਰੀ ਇਟਸ ਬਿਕਮਿੰਗ ਨਾਓ ਕਾਮਨ ਵੀ ਲੋਕਾਂ ਦੀਆਂ ਚੇਨਾਂ ਖਿੱਚੀਆਂ ਜਾ ਰਹੀਆਂ ਔਰ ਤੁਸੀਂ ਸੁਣਿਆ ਹੋਵੇਗਾ ਕਿ ਲੋਕਾਂ ਨੂੰ ਡਿਮਾਂਡਸ ਆ ਰਹੀਆਂ ਸੀ ਰੈਂਸਮ ਦੀਆਂ ਵੀ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਐਜ਼ ਪਰਸਨਲ MP ਕੀ ਸਮਝਦੇ ਹੋ ਕਿ ਕੀ ਕਰਨ ਦੀ ਲੋੜ? Sure, ਦੇਖੋ look, ਪਹਿਲੀ ਗੱਲ ਤਾਂ ਅਵੇਅਰਨੈਸ ਐਂਡ ਰਿਪੋਰਟਿੰਗ ਇਜ਼ ਵੈਰੀ ਇੰਪੋਰਟੈਂਟ। ਸੋ ਜਦੋਂ ਫਰੋਤੀਆ ਦੀ ਗੱਲ ਆਈ ਸੀ ਐਕਸਟੋਰਸ਼ਨ ਦੀ, ਉਹ ਵੈਰੀ ਕੰਟਰੋਲ 'ਚ ਆ ਗਈ ਔਰ ਕੋਈ ਕਾਪੀ ਕੈਟ ਜਿਹੜੇ ਕਰਦੇ ਜਿਹੜਾ ਮੇਨ ਪਰਪੀਟਰੇਟਰ ਉਹ ਆਲਮੋਸਟ ਕੁਆਇਟ ਜ਼ੀਰੋ ਤੱਕ ਆਲਮੋਸਟ ਆ ਗਿਆ। ਜਿਹੜਾ ਦੂਸਰੀ ਗੱਲ ਹੈਗੀ ਆਈ ਵਿਲ ਸੇ ਥੋੜ੍ਹੀ ਆਪਣੀ ਕਮਿਊਨਿਟੀ ਐਂਡ ਮੈਂ ਇਕੱਲੀ ਪੰਜਾਬੀ ਕਮਿਊਨਿਟੀ ਨਹੀਂ, ਇਟਸ ਈਵਨ ਵੈਨਕੂਵਰ ਜਦੋਂ ਮੈਂ ਰਹਿੰਦਾ ਹੁੰਦਾ ਸੀ ਐਜ਼ ਬਰਮੀ ਰਹਿੰਦਾ ਮੈਂ ਵੈਨਕੂਵਰ ਨੂੰ ਪੋਲੀਟਿਕਸ ਦੇਖਦੇ ਈਸਟ ਸਾਈਡ ਵਰਸਸ ਵੈਸਟ ਸਾਈਡ। ਸੋ ਵੈਸਟ ਸਾਈਡ 'ਚ ਕੋਈ ਵਿਅਕਤੀ ਉਹਦੇ
ਤੁਹਾਨੂੰ ਸ਼ੱਕੀਆ ਲੱਗਦਾ ਤਾਂ ਉਹ ਰਿਪੋਰਟ ਕਰ ਦਿੰਦੇ ਸੀ ਮੇਰੇ ਇਸ ਹਲਕੇ ਦੇ ਵਿੱਚ ਬੜਾ ਮਾੜਾ ਵਿਅਕਤੀ ਲੱਗਦਾ ਤਾਂ ਪੁਲਿਸ ਉੱਥੇ ਆ ਕੇ ਦੇਖਦੀ ਸੀ ਈਸਟ ਸਾਈਡ ਤੋਂ ਚੋਰੀ ਵੀ ਕਰਦਾ ਵਿਅਕਤੀ ਕਹਿੰਦਾ ਸੀ ਮੈਂ 3 ਵਾਰੀ ਅੱਗੇ ਫੋਨ ਕਰ ਚੁੱਕੇ ਕੁਝ ਹੋਰ ਕੁਛ ਨਹੀਂ ਫਿਰ ਫੋਨ ਨਹੀਂ ਕਰਦੇ ਐਂਡ ਦਾ ਰਿਜ਼ਲਟ ਕੀ ਹੁੰਦਾ ਡਾਟਾ ਡਰਿਵਨ ਹੁੰਦਾ ਉਹ ਜਦੋਂ RCMP ਜਾਂ VPD ਦੇਖਦੀ ਹੈ ਉਹ ਕਹਿੰਦੀ ਵੈਸਟ ਸਾਈਡ ਤੋਂ ਸਾਨੂੰ ਆਏ ਸੀਗੇ 1200 ਕਾਲ ਈਸਟ ਸਾਈਡ ਤੋਂ ਸਾਨੂੰ ਆਇਆ 800 ਕਾਲ ਅਸੀਂ ਉੱਧਰ 120 ਅਫਸਰ ਕਰਦੇ ਨੇ ਅਸੀਂ ਇੱਧਰਲੇ ਪਾਸੇ 80 ਕਰਦੇ ਹਾਂ ਰਾਈਟ ਸਾਡਾ ਇੱਧਰ ਵੀ ਸਾਊਥ ਸਰੀ ਦਾ ਤਾਂ ਨਿਊਟਨ ਤੇ ਉਹ ਯੂਨੀਵਰਸਿਟੀ ਸੇਮ ਪ੍ਰੋਬਲਮ ਮੇਰਾ ਪਰਸਨਲ ਐਕਸਪੀਰੀਅੰਸ ਹੋਇਆ ਕਿ ਵਿਅਕਤੀ ਕਾਫੀ ਕਹਿੰਦਾ ਕਿ ਸਾਡਾ ਜੀ ਕੁਲਦ ਸਾਹਿਬ ਚ ਕਰੰਟ ਰਿਹਾ ਉਹ ਚੋਰੀਆਂ ਕਰਕੇ ਹਰ ਵੀਕਐਂਡ ਚੋਰੀ ਕਰਦੇ ਤਾਂ ਅਸੀਂ ਇੱਕ ਦੋ ਵਾਰੀ ਫੋਨ ਕੀਤਾ ਕੁਛ ਨਹੀਂ ਹੋਇਆ ਮੈਂ ਕਿਹਾ ਤੁਹਾਨੂੰ ਰਿਪੀਟ ਕਰਨਾ ਪੈਣਾ ਉਹ ਫਾਈਨਲੀ ਕਰਨ ਲੱਗ ਪਏ ਤਾਂ ਇੱਕ ਦਿਨ ਗੱਡੀ ਮੂਹਰੇ ਉਹਦੇ ਕਾਲੀ ਸ਼ੀਸ਼ੇ ਵੀ ਪਾਰਕ ਹੋਈ ਉਹ ਖਿਜਿਆ ਸਿੰਘ ਨੇ ਦੂਜਾ ਸਟਾਰਟਰ ਪਿਸਟਲ ਲੈ ਕੇ ਤਾਂ ਨਾ ਉਹ ਸਟਾਰਟਰ ਪਿਸਟਲ ਸ਼ੂਟ ਕਰਕੇ ਕਾਰ 'ਤੇ ਮਾਰਿਆ ਉਹ ਬੰਦਾ ਜਿਹੜਾ ਨਿਕਲਿਆ ਪੁਲਿਸੀਆ ਵਾਲੇ ਸਵੇਰੇ ਹਨਾ ਤਾਂ ਪੁਲਿਸੀਆ ਉਹ ਆਪਣੀ ਗਨ ਗੁਨ ਡਰਾ ਕਰੋ ਕਹਿੰਦਾ ਵਾਟ ਜੀ ਦਾ ਕਹਿੰਦਾ ਲੋਕ ਮੇਰੇ ਇੱਥੇ ਡਰੱਗ ਡੀਲਿੰਗ ਐਂਡ ਚੋਰੀਆਂ ਰੋਜ਼ ਹੁੰਦੀਆਂ ਕਹਿੰਦਾ ਹਾਂ ਤੂੰ ਰੋਜ਼ ਕਾਲ ਹੁਣ ਕਰਦਾ ਰਹਾ ਕਹਿੰਦਾ ਹਾਂ ਆਈ ਡੂ ਮਾਈ ਪੇਪਰ ਵਰਕ ਹੀਅਰ ਕਹਿੰਦਾ ਮੈਂ ਤਾਂ ਨਹੀਂ ਤੇਰੀ ਕਾਲਿੰਗ ਕਰਕੇ ਉਹ ਵਿਅਕਤੀ ਮੂਵ ਹੋ ਗਿਆ ਜਾਂ ਅਰੈਸਟ ਹੋ ਗਿਆ ਮੈਨੂੰ ਉਹ ਨਹੀਂ ਪਤਾ ਪਰ ਉਸ ਪ੍ਰੋਬਲਮ ਸੋਲਵ ਹੋ ਗਈ ਸੋ ਥੋੜ੍ਹੀ ਸਾਡੀ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਕੌਨਸ਼ੀਅਸਲੀ ਸਾਡਾ ਕਲਚਰਲੀ ਹੋਏਗਾ ਕਿ ਪੁਲਿਸ ਉਹ ਇਹਦੀ ਘੱਟ ਕਰਦੇ ਦੈਟਸ ਵਾਈ ਇੰਡੀਆ ਦੇ ਵਿੱਚ ਪੁਲਿਸ ਨੂੰ ਕਰਨਾ ਕਿ ਤੁਹਾਡੇ ਮਗਰ ਪੁਲਿਸ ਭੇਜ ਜਾਂਦੀ ਹੈ ਉਹ ਸਾਡੇ ਸਿਸਟਮਸ ਹੈਗਾ ਸੋ ਆਲਵੇਜ਼ ਕਾਲ ਵੱਡੀ ਛੋਟੀ ਕਾਲ ਕਰੋ ਜ਼ਰੂਰ ਇਵੈਂਚੁਅਲੀ ਉਹ ਕਰਨਗੇ ਹਾਂ ਜਿਹੜੇ ਸਿਸਟੈਮਿਕ ਪ੍ਰੋਬਲਮਸ ਆ ਸਰੀ 'ਚ ਇੱਕ ਹੋਰ ਵੀ ਪ੍ਰੋਬਲਮ ਹੋਈ ਸੀ ਕਿਉਂਕਿ ਪੁਲਿਸ ਟ੍ਰਾਂਜੀਸ਼ਨ ਦੇ ਵਿੱਚ ਐਡਕੁਏਟ ਪੁਲਿਸਿੰਗ ਨਹੀਂ ਸੀਗੀ ਆਈ ਥਿੰਕ ਹੁਣ ਸਰੀ ਪੁਲਿਸ ਫੋਰਸ ਆ ਰਹੀ ਹੈ ਤੁਸੀਂ ਕਾਫੀ ਡਿਫਰੈਂਸ ਦੇਖੋਗੇ ਐਟਲੀਸਟ ਸਾਡੇ ਰਵਾਲੀ 'ਚੋਂ ਡਿਪਲੋਈ ਹੋਈ ਤਾਂ ਮੈਂ ਦੇਖਿਆ ਦੇਰ ਮੋਰ ਅਗਰੈਸਿਵ ਨਾਟ ਕਿ ਕੋਈ ਖਾਸ ਡਿਫਰੈਂਸ ਬਟ ਐਟਲੀਸਟ ਉਹ ਫੁੱਲ ਫੋਰਸ ਹੋਣ ਲੱਗ ਪਿਆ ਉਹ ਟ੍ਰਾਂਜੀਸ਼ਨ ਦੇ ਵਿੱਚ ਪਤਾ ਨਹੀਂ ਸੀ ਹੂ ਇਜ਼ ਰਿਪੋਰਟਿੰਗ ਕੌਣ ਹੈ ਕੀ ਦੇ ਵਿੱਚ ਕਿੱਥੇ ਆ ਬਟ ਯੈਸ ਸਾਡੇ ਗਵਰਨਮੈਂਟ ਵੱਲੋਂ ਐਂਡ ਜਿਹੜੇ ਕਰਾਊਨ ਪ੍ਰੋਸੀਕਿਊਟਰਸ ਜਾਂ ਪ੍ਰੋਵਿੰਸ਼ੀਅਲ ਐਂਡ ਫੈਡਰਲ ਐਂਡ ਜਿਹੜੇ ਪੁਲਿਸ ਸਾਰਿਆਂ ਨੂੰ ਵਰਕ ਟੂਗੈਦਰ ਕਰਨਾ ਪੜਾ ਤਾਂ ਕਿ ਅਸੀਂ ਇਸ ਚੀਜ਼ ਨੂੰ ਸੋਲਵ ਕਰ ਸਕੀਏ There's always not enough time to do all the things ਕਿਉਂਕਿ 4 ਸਾਲ ਦਾ ਪੀਰੀਅਡ ਹੁੰਦਾ ਉਹਦੇ 'ਚ ਬਹੁਤ ਕੁਝ ਕਰਨਾ ਪੈਂਦਾ ਹੈ ਆਟੋਆ ਵੀ ਜਾਣਾ ਹੁੰਦਾ ਹੈ ਰਾਈਡਿੰਗ ਨੂੰ ਵੀ ਦੇਖਣਾ ਹੈ ਸਭ ਕੁਝ ਕਰਨਾ ਹੈ ਹੁਣ ਦੁਬਾਰਾ ਜਿਹੜਾ ਤੁਸੀਂ ਖਲੋਤੇ ਹੈਗੇ ਹੋ ਕਿਹੜੇ ਤੁਸੀਂ ਮੁੱਦੇ ਸਮਝਦੇ ਹੋ ਜਿਹਨਾਂ ਕਿ ਸ਼ਾਇਦ ਉਹ ਤੁਹਾਡੇ ਕੋਲੋਂ ਰਹਿ ਗਏ ਪਿਛਲੇ ਸਮੇਂ ਦੇ ਵਿੱਚ ਜਿਹੜੇ ਕਿ ਤੁਸੀਂ ਹੁਣ ਦੁਬਾਰਾ ਲੋਕਾਂ ਕੋਲ ਜਾ ਕੇ ਫਤਵਾ ਮੰਗ ਰਹੇ ਹੋ ਕਿ ਤੁਹਾਨੂੰ ਇਲੈਕਟ ਕਰਨ 'ਤੇ ਤੁਸੀਂ ਜੇ ਜਿੱਤਦੇ ਹੋ ਤਾਂ ਕਿਹੜੇ ਮੁੱਦਿਆਂ ਨੂੰ ਤੁਸੀਂ ਸਮਝਦੇ ਹੋ ਕਿ ਹੋਰ ਧਿਆਨ ਦੀ ਲੋੜ ਹੋਵੇ ਸੋ ਇੱਕ ਤਾਂ ਮੈਂ ਪੋਸਟ ਸੈਕੰਡਰੀ ਦਾ ਬਹੁਤ ਸ਼ੌਕੀਨ ਹੈ ਕਿਉਂਕਿ ਆਈ ਥਿੰਕ ਜੇ ਬੱਚੇ ਸਾਡਾ ਲਾਰਜੈਸਟ ਸਕੂਲ ਡਿਸਟ੍ਰਿਕਟ ਇਨ ਵੈਸਟਰਨ ਕੈਨੇਡਾ ਜੀ ਸਰੀ ਦਾ ਇਹਨਾਂ ਬੱਚਿਆਂ ਨੂੰ ਸਭ ਤੋਂ ਵੱਧ ਓਪਰਚੁਨਿਟੀ ਚਾਹੀਦੀ ਹੈ ਔਰ ਆਪਾਂ ਜੇ ਇੰਡੀਆ ਤੋਂ ਵੀ ਦੇਖੀਏ ਜਿਹੜੇ ਇਲਾਕੇ 'ਚ ਕੋਈ ਕਾਲਜ ਪੜ੍ਹਦਾ ਸੀ ਉੱਥੇ ਬੱਚੇ ਪੜ੍ਹ ਜਾਂਦੇ ਸੀ ਜਿੱਥੇ ਨਹੀਂ ਸੀ ਤਾਂ ਉੱਥੇ ਨਹੀਂ ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਬੱਚੇ ਗੈਂਗਸ ਜਾਂ ਹੋਰ ਪਾਸੇ ਜਾਣ ਜਿਹਨਾਂ ਨੂੰ ਮੋਰੇ ਓਪਰਚੁਨਿਟੀਜ਼ ਹੋਣ ਦੇ ਸ਼ੁੱਡ ਡੂ ਇਟ ਮੇਰੇ ਕੋਲ ਆਖਿਆ ਕਿ ਸਰੀ ਦਾ ਜਿਹੜਾ SFE ਮੈਡੀਕਲ ਸਕੂਲ ਉਹਨੇ ਐਲਾਨ ਕਰਤਾ ਜਿਹੜਾ ਓਰੀਜਨਲ ਸਟਾਰਟ ਹੋ ਗਿਆ ਮੇਰਾ ਇਲੈਕਸ਼ਨ ਪ੍ਰੋਮਿਸ ਸੀ ਲਾਸਟ ਟਾਈਮ 48 ਸੀਟਸ ਦੇ ਸਕੂਲ ਖੁੱਲ ਰਿਹਾ 2026 ਪਰ ਜਿਹੜੀ ਵੱਡੀ ਬਿਲਡਿੰਗ ਹੈ ਜਿਹਦੇ 'ਚ 150 ਹਰ ਸਾਲ ਡਾਕਟਰ ਬਣੂਗਾ ਉਹ ਅਸੀਂ ਫਿਨਿਸ਼ ਕਰ ਸਕੀਏ ਸੋ ਉਹ ਮੇਰਾ ਇੱਕ ਕਮਿਟਮੈਂਟ ਹੈਗੀ ਹੈ ਨੰਬਰ 2 ਹੈਗੀ ਕਿ ਸਰੀ ਸੈਂਟਰ ਨੂੰ ਸੈਂਟਰ ਬਲਾਕ ਉੱਥੇ ਸਿਟੀ ਦੀ ਪ੍ਰਪੋਜ਼ ਹੈ ਉੱਥੇ ਫੈਡਰਲ ਗਵਰਨਮੈਂਟ ਦਾ ਇੱਕ ਟਾਵਰ ਫੁੱਲ ਸਰਵਿਸਿਜ਼ ਦਾ ਉੱਥੇ ਹੋਵੇ ਤਾਂ ਕਿ 500 to 1000 ਜੋਬਸ ਉੱਥੇ ਹੋਣ ਐਂਡ ਉਹਦੇ ਨਾਲ ਸਾਰੀਆਂ ਜਿਹੜੀਆਂ ਸੇਵਾਵਾਂ ਫੈਡਰਲ ਗਵਰਨਮੈਂਟ ਦੀਆਂ ਪਾਸਪੋਰਟ ਆਫਿਸ ਐਂਡ ਅਦਰਸ ਸਾਡੇ ਵੈਟਰਨਸ ਸਰਵਿਸ ਕੈਨੇਡਾ ਸਾਰੀਆਂ ਉੱਥੇ ਹੋਣ ਇਹ ਹੈਗਾ ਨੰਬਰ 3 ਮੇਰੀ ਹੈਗੀ ਕਿ ਮੇਰਾ ਚਿਰ ਦਾ ਕਰਵਾ ਪ੍ਰੀਟੀ ਕਲੋਜ਼ ਹੋ ਗਈ ਸੀ ਕੋਵਿਡ ਕਰਕੇ ਬੱਚੇ ਹੋ ਗਿਆ ਕਿ ਇੱਕ ਰੈਜੀਮੈਂਟ ਚਾਹੇ ਰਿਜ਼ਰਵ ਰੈਜੀਮੈਂਟ ਚਾਹੇ ਫੁੱਲ ਰੈਜੀਮੈਂਟ ਸਰੀ 'ਚ ਲੋਕੇਟ ਹੋ ਜਾਵੇ ਰਾਈਟ ਨਾਓ ਸਾਡੇ ਸਰੀ 'ਚ ਹੈ ਨਹੀਂ ਕਿ ਬੱਚੇ ਸਾਡੇ ਜਾਂਦੇ ਆ ਔਰ ਉਹ US ਜਾਂਦੇ ਜਾਂ ਵੈਨਕੂਵਰ ਜਾਂਦੇ ਜਾਂ ਰਿਚਮੰਡ ਰੈਜੀਮੈਂਟ ਜਾਂਦੇ ਆ ਸਰੀ 'ਚ ਯਾਨੀ ਕਿ ਉਹ ਟੈਕਟੀਕਲੀ ਵੀ ਬਹੁਤ ਇੰਪੋਰਟੈਂਟ ਹੈ ਕਿਉਂਕਿ ਦਰਿਆ ਪਾ ਰਿਹਾ ਸੋ ਜੇ ਕਿਤੇ ਇੱਧਰ ਕੋ ਬ੍ਰਿਜ ਅਰਥਕੁਏਕ 'ਚ ਹੋ ਜਾਵੇ ਸਾਡੇ ਕੋਲ ਇੱਧਰ ਫੋਰਸਿਸ ਚਾਹੀਦੇ ਨੰਬਰ 2 ਸਾਡੇ ਬੱਚਿਆਂ ਕੋਲ ਜਦੋਂ ਇੱਥੇ ਸਾਹਮਣੇ ਆਊਗੀ ਡਿਟੈਚਮੈਂਟ ਉਹਨਾਂ ਦਾ ਨੈਚੁਰਲੀ ਇਨਕਲਾਈਨ ਸਾਡੀ ਕਮਿਊਨਿਟੀ ਦੇ ਵਿੱਚੋਂ ਬੱਚੇ ਜਾਣਗੇ ਭਰਤੀ ਹੋਣਗੇ ਦੇ ਗੈਟ ਮੋਰ ਓਪਰਚੁਨਿਟੀਜ਼ ਸੋ ਇਹ ਇੱਕ ਮੇਰਾ ਜ਼ਰੂਰ ਹੈਗਾ ਬਾਕੀ ਹਾਊਸਿੰਗ ਸ਼ਾਰਟੇਜ ਨੂੰ ਕਿੰਨਾ ਮੈਂ ਐਫੀਸ਼ੀਐਂਟ ਕਰ ਸਕਦਾ ਜਿਹਦੇ ਨਾਲ ਮੋਰ ਹਾਊਸਿੰਗ ਰੈਪਿਡਲੀ ਬਿਲਡ ਹੋਵੇ ਕਿ ਸਾਡੇ ਰੈਂਟ ਥੋੜ੍ਹੇ ਕੰਟਰੋਲ 'ਚ ਰਹਿਣ ਨਵੇਂ ਬੱਚਿਆਂ ਲਈ ਨਵੇਂ ਹੋਮ ਬਾਇਰ ਵਾਲੇ ਓਪਰਚੁਨਿਟੀਜ਼ ਕੁਇਕਲੀ ਬੜੇ ਜਿਵੇਂ ਅਸੀਂ GST ਐਲਾਨ ਕੀਤਾ ਕਿ ਬਿਲੀਅਨ ਦੇ ਥੱਲੇ
ਘਰਾਂ ਦੇ ਨਹੀਂ ਲੱਗੂਗਾ। ਅਪਾਰਟਮੈਂਟ ਵਾਲੇ ਅੱਗੇ ਅਸੀਂ ਲਾਤਾ ਤਾਂ ਕਿ ਅਪਾਰਟਮੈਂਟ ਹੋਰ ਬਾਹਰ ਰੈਂਟ ਵਾਲਿਆਂ ਦੇ ਵੀ ਘਰਾਂ ਦਿੰਦਾ ਹੋਵੇ ਅਤੇ ਨਵੇਂ ਨਿਊ ਬਾਇਰਸ ਦੇ। ਮੇਰਾ ਥੋੜ੍ਹਾ ਹੋਰ ਪ੍ਰਪੋਜ਼ਲ ਹੈਗੀ ਕਿ ਜਿਹਨਾਂ DCCs ਵੀ ਅਪ ਫਰੰਟ ਨਾ ਦੇਣੇ ਪੈਣ, ਪਰ ਉਹ ਵੀ $40,000 ਪਰ ਯੂਨਿਟ ਘੱਟ ਹੋਵੇ ਤਾਂ ਓਵਰ ਟਾਈਮ ਜੇ ਉਹ ਪੇ ਕੀਤਾ ਜਾਵੇ ਇਟਸ ਮੋਰ ਐਫੀਸ਼ੀਐਂਟ, ਕਿਉਂਕਿ ਪ੍ਰੋਪਰਟੀ ਟੈਕਸ ਤਾਂ ਵਧਣੇ ਹੈਗੇ ਉਹਦੇ ਤਰੀਕੇ ਨਾਲ ਦਿੱਤੇ ਜਾਵੇ। ਦੈਟਸ ਵੈਰੀ ਨਾਈਸ ਜਿਹੜੀ ਤੁਸੀਂ ਗੱਲ ਕੀਤੀ ਹਾਊਸਿੰਗ ਦਾ, ਪਰ ਉਹਦੇ ਵਿੱਚ ਕੋਆਰਡੀਨੇਸ਼ਨ ਦੀ ਵੀ ਲੋੜ ਹੈਗੀ, ਕਿਉਂਕਿ ਜਿੱਥੇ ਤੁਸੀਂ ਤਾਂ ਅਨਾਊਂਸ ਕਰ ਦਿੰਦੇ ਹੋ ਹਾਂਜੀ, ਲੇਕਿਨ ਥੱਲੜੇ ਲੈਵਲ ਤੇ ਮਿਊਨਿਸਪਲ ਲੈਵਲ ਤੇ ਆ ਕੇ ਪ੍ਰੋਬਲਮ ਪੈ ਜਾਂਦੀ ਹੈ। ਸਟਿਲ ਪੀਪਲ ਹੈਵ ਟੂ ਵੇਟ ਫॉर ਓਵਰ ਅ ਈਅਰ। ਹਾਂਜੀ, ਸਮ ਮਿਊਨਿਸਪੈਲਿਟੀਜ਼ ਹੈਵ ਕਮ ਫॉरवर्ड, ਉਹ ਕਰ ਰਹੇ ਨੇ ਛੇਤੀ ਦੇ ਰਹੇ ਨੇ। ਮਿਸਾਲ ਦੇ ਤੌਰ ਤੇ ਡੈਲਟਾ 'ਚੋਂ 2-3 ਹਫ਼ਤਿਆਂ 'ਚ ਤੁਹਾਨੂੰ ਪਰਮਿਟ ਮਿਲ ਜਾਂਦਾ ਹੈਗਾ, ਬਟ ਸਰੀ ਵਿੱਚ ਅਜੇ ਵੀ ਜਾਂ ਵਾਈਟ ਰੌਕ ਵਗੈਰਾ ਸ਼ਹਿਰ ਜਿਹੜੇ ਹੈਗੇ ਨੇ ਅਜੇ ਵੀ ਟਾਈਮ ਲੱਗ ਜਾਂਦਾ ਹੈ। ਸੋ ਤੁਹਾਡੀ ਸਰਕਾਰ ਕੀ ਜੋ ਇਹ ਇੱਕ ਬਿਊਰੋਕਰੈਟਿਕ ਬੈਰੀਅਰਸ ਹੈਗੇ ਨੇ, ਆਮ ਬੰਦੇ ਨੂੰ ਨਹੀਂ ਪਤਾ ਇਹ ਚੀਜ਼, ਉਹ ਚਾਹੁੰਦਾ ਹੈ ਕਿ ਜੀ ਜੇਕਰ ਤੁਸੀਂ ਅਨਾਊਂਸਮੈਂਟ ਕੀਤੀ ਤਾਂ ਉਹ ਇਮੀਡੀਏਟਲੀ ਉਹਦਾ ਇੰਟਰਸਟ ਜਿਹੜਾ ਖਰੜੇ ਲੈਵਲ 'ਤੇ ਵੀ ਪਹੁੰਚੇ ਅਤੇ ਉਹਦਾ ਇੰਪੈਕਟ ਪੈਣਾ ਸ਼ੁਰੂ ਹੋ ਜਾਏ। ਸੋ ਆਉਣ ਵਾਲੇ ਸਮੇਂ ਜੇ ਤੁਹਾਡੀ ਸਰਕਾਰ ਵਧਦੀ ਕਿ ਇਸ ਲੈਵਲ 'ਤੇ ਵੀ ਕੰਮ ਹੋਏਗਾ ਕਿ ਜਿਹੜੀ ਤੁਸੀਂ ਪਾਲਿਸੀਜ਼ ਨੂੰ ਅਨਾਊਂਸ ਕਰ ਰਹੇ ਹੋ ਉਹ ਇਨ ਕੋਆਰਡੀਨੇਸ਼ਨ ਵਿਦ ਪ੍ਰੋਵਿੰਸ ਐਂਡ ਮਿਊਨਿਸਪੈਲਿਟੀ ਉਹ ਇੰਪਲੀਮੈਂਟ ਵੀ ਹੋ ਜਾਣ, ਸਿਰਫ ਉਹ ਘੋਸ਼ਣਾਵਾਂ ਨਾ ਰਹਿ ਜਾਣ। ਹਾਂ ਨਹੀਂ ਬਿਲਕੁਲ, ਹਾਊਸਿੰਗ ਦਾ ਬਹੁਤ ਇੰਪੋਰਟੈਂਟ ਹੈ। ਫਸਟ ਟਾਈਮ 10 ਲੈਵਲ ਆਫ ਗਵਰਨਮੈਂਟ ਐਕਚੁਅਲੀ ਗੱਲ ਕਰਨ ਲੱਗ ਪਈ ਇੱਥੇ ਐਂਡ ਹੁਣ ਕੋਆਰਡੀਨੇਟ ਹੋਣ ਲੱਗ ਪਿਆ। ਅਸੀਂ ਸਿਟੀ ਆਫ ਸਰੀ ਨੂੰ 95 ਮਿਲੀਅਨ ਪਹਿਲਾਂ ਦਿੱਤਾ, 5 ਮਿਲੀਅਨ ਐਕਚੁਅਲੀ ਜਸਟ ਇਲੈਕਸ਼ਨ ਤੋਂ ਪਹਿਲਾਂ ਹੀ 2 ਮਹੀਨੇ ਪਹਿਲਾਂ ਟਾਪ 100 ਮਿਲੀਅਨ ਹੋ ਗਿਆ, ਜਿਹਦੇ ਨਾਲ ਉਹਨਾਂ ਨੂੰ ਗਾਰੰਟੀ ਕਰਨਾ ਪੈਣਾ ਕਿ ਅਸੀਂ 250 ਘਰ ਵੱਧ ਪਰਮਿਟ ਸਾਲ ਕਰਕੇ ਬਣਾਵਾਂਗੇ। ਉਹ ਜੇ ਨਾ ਹੋਊਗਾ ਉਹਨਾਂ ਨੂੰ ਪੈਸੇ ਉਹ ਨਹੀਂ ਮਿਲਣੇ। ਸੋ ਫਸਟ ਈਅਰ ਉਹਨਾਂ ਨੂੰ ਸਿਸਟਮ ਸੈਟਅਪ ਕਰਨ ਲਈ ਐਗਜ਼ੈਂਪਸ਼ਨ ਹੈਗੀ ਆ ਟਾਈਮ, ਬਟ ਆਫਟਰ ਸੈਕੰਡ ਈਅਰ, ਥਰਡ ਈਅਰ, ਫੋਰਥ ਈਅਰ, ਫਿਫਥ ਈਅਰ ਤਾਂ ਪੈਸੇ ਮਿਲਣੇ ਆ ਜੇ ਉਹ ਵੱਧ ਘੱਟ 20% ਐਵਰੀ ਈਅਰ ਨੋਰਮਲ ਰੇਟਾਂ ਨਾਲੋਂ ਵੱਧ ਬਣਾਉਣ। ਉਹ ਤਾਂ ਹੀ ਹੋਊਗਾ ਜੋ ਪਰਮਿਟ ਕੁਇਕਰ ਕਰਨਗੇ। ਉਹ 'ਚ ਉਹ ਕਰ ਰਹੇ ਆ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿੰਨਾ ਪਰਮਿਟ ਤੁਹਾਡਾ ਸਕੈਨ ਹੋ ਕੇ ਕੁਇਕਲੀ ਹੋਊਗਾ। ਪਲੱਸ ਉਹਨਾਂ ਨੂੰ ਇਨਫਰਾਸਟਰਕਚਰ ਕਈ ਥਾਵਾਂ ਜਿੱਥੇ ਸੂਰ ਜਾਂ ਵਾਟਰ ਕਪੈਸਿਟੀ ਦਾ ਨਹੀਂ ਹੈਗਾ ਉਹ ਬਿਲਡ ਕਰਕੇ ਉੱਥੇ ਤੱਕ ਲਿਆ ਸਕਣ ਤਾਂ ਕਿ ਮੋਰ ਯੂਨਿਟਸ ਹੋਣਗੇ। ਇੱਕ ਸੈਕੰਡ ਪ੍ਰੋਗਰਾਮ ਹੈਗਾ ਜਿਹੜਾ ਕਿ ਉਹਨੂੰ ਜਿਹੜੇ ਸਿਟੀਜ਼ ਵਰਕ ਵਧੀਆ ਕਰਦੇ ਉਹ ਵੀ ਸਰੀ ਨੇ ਅਪਲਾਈ ਕੀਤਾ। ਮੈਂ ਆਸ ਕਰਦਾ ਕਿ ਇਲੈਕਸ਼ਨ ਤੋਂ ਬਾਅਦ ਉਹਨੂੰ ਮਿਲ ਜਾਣਾ। ਉਹਦੇ ਨਾਲ ਉਹ ਮੋਰ ਇਨਫਰਾਸਟਰਕਚਰ ਉਹ ਨੇਬਰਹੁੱਡਸ ਨੂੰ ਪ੍ਰੋਵਾਈਡ ਕਰ ਸਕਣ, ਜਿੰਨਾ ਉਹ ਅਨਲੌਕ ਕਰ ਸਕਣ ਜਿਹੜੇ DP ਆਲਰੇਡੀ ਹੋਏ ਆ ਉਹ ਸ਼ਾਇਦ ਉੱਥੇ ਤੱਕ ਇਨਫਰਾਸਟਰਕਚਰ ਨਹੀਂ ਪਹੁੰਚਿਆ। ਸੋ ਵੀ ਆਰ ਡੂਇੰਗ ਦੋਜ਼। ਉਹ ਸ਼ਰਤੀਆ ਸਾਡੀ ਕੰਡੀਸ਼ਨਲ ਹੈਗੀ ਆ ਕਿ ਤਾਂ ਤੁਹਾਨੂੰ ਪੈਸੇ ਮਿਲਣੇ ਜੇ ਤੁਸੀਂ ਆਹ ਚੀਜ਼ਾਂ ਕਰੋਗੇ। ਵੈਲ ਜਿਹੜੀ ਤੁਸੀਂ ਇਹ ਗੱਲ ਕੀਤੀ ਸੀ ਬੱਚਿਆਂ ਦੀ, ਬਿਕੋਜ਼ ਇਹ ਬੜਾ ਇੱਕ ਇੰਪੋਰਟੈਂਟ ਪੁਆਇੰਟ ਸੀ ਐਂਡ ਆਈ ਕੰਗ੍ਰੈਚੁਲੇਟ ਯੂ ਫॉर ਦੈਟ ਕਿ ਤੁਸੀਂ ਇਹ ਇਨੀਸ਼ੀਏਟਿਵ ਲਿਆ, ਕਿਉਂਕਿ ਜ਼ਿਆਦਾਤਰ ਸਾਡੇ ਬੱਚੇ ਪੜ੍ਹ ਕੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪ੍ਰੋਫੈਸ਼ਨਲ ਕੋਰਸਿਸ ਵਿੱਚ ਦੇ ਹੈਵ ਟੂ ਗੋ ਅਬਰੋਡ। ਹਾਂਜੀ, ਬਟ ਜੇ ਸਰੀ ਦੇ ਵਿੱਚ ਹੀ ਕੇਂਦਰ ਬਣ ਜਾਏ ਜਿੱਥੇ ਹੁਣ ਜਿਸ ਤਰ੍ਹਾਂ ਤੁਸੀਂ SFU ਦੀ ਗੱਲ ਕੀਤੀ ਜਾਂ UBC ਦਾ ਵੀ ਮੈਡੀਕਲ ਸਕੂਲ ਖੁੱਲ੍ਹਣਾ ਹੈ, ਸੋ ਦੈਟਸ ਅ ਵੈਰੀ ਗੁੱਡ ਸਟੈਪ। ਐਂਡ ਇਹੋ ਜਿਹੇ ਹੋਰ ਸਕੂਲਸ ਵੀ ਖੁੱਲ੍ਹਣ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਹਾਈ ਸਕੂਲ ਤੋਂ ਬਾਅਦ ਬਾਹਰ ਨਾ ਭੱਜਣ ਬਲਕਿ ਇੱਥੇ ਹੀ ਅਬਜ਼ੋਰਬ ਹੋਣ ਅਤੇ ਕੈਨੇਡਾ ਨੂੰ ਸਰਵ ਕਰ ਸਕਣ ਰਾਦਰ ਦੈਨ ਗੋਇੰਗ ਆਊਟ ਐਂਡ ਸਪੈਂਡਿੰਗ lakhs of dollars and then coming back and not being able to come back. ਅਖੀਰ ਦੇ ਵਿੱਚ ਰਣਦੀਪ ਜੀ ਇਲੈਕਸ਼ਨ ਸਾਰੀਆਂ ਹੀ ਇੰਪੋਰਟੈਂਟ ਹੁੰਦੀਆਂ ਨੇ, ਬਟ ਵਾਈ ਡੂ ਯੂ ਥਿੰਕ ਦਿਸ ਇਲੈਕਸ਼ਨ ਇਜ਼ ਵੈਰੀ ਕ੍ਰਿਟੀਕਲ ਫॉर ਕੈਨੇਡਾ, ਸਪੈਸ਼ਲੀ ਵੈਨ ਜਦੋਂ ਅਸੀਂ ਦੇਖਦੇ ਹਾਂ ਕਿ ਡੋਨਲਡ ਟਰੰਪ ਵੱਲੋਂ ਜਿਹੜੀ ਟੈਰਿਫਸ ਦੀ ਜੰਗ ਸ਼ੁਰੂ ਕਰ ਦਿੱਤੀ ਗਈ ਹੈ, ਇੱਕ ਵਪਾਰਕ ਜੰਗ ਚੱਲ ਰਹੀ ਹੈਗੀ ਹੈ। what would you like to say, why should people vote for the Liberals this time and especially for Randeep Singh Sarai in Surrey Centre? ਦੇਖੋ ਆਈ ਥਿੰਕ ਮੋਸਟ ਇੰਪੋਰਟੈਂਟਲੀ ਹੈ ਕਿ ਸਾਨੂੰ ਲੀਡਰ ਚਾਹੀਦਾ ਜਿਹਦੇ ਕੋਲ ਇਕਨੋਮਿਕ ਬੈਕਗਰਾਊਂਡ ਹੈਗੀ ਆ, ਜਿਹਦੇ ਕੋਲ ਇੰਟਰਨੈਸ਼ਨਲ ਐਕਸਪੀਰੀਅੰਸ ਐਂਡ ਇੰਟਰਨੈਸ਼ਨਲ ਕਨੈਕਸ਼ਨਸ ਹੈਗੇ ਆ, ਜਿਹੜੇ ਅੱਗੇ ਉਹਨਾਂ ਕੋਲ ਫਾਈਨੈਂਸ਼ੀਅਲ ਐਕਸਪੀਰੀਅੰਸ ਹੈਗਾ ਜਦੋਂ ਕ੍ਰਾਈਸਿਸ ਹੋਈ ਆ ਜੀ। ਸੋ ਉਹਦੇ ਵਾਸਤੇ ਟਰਾਈਡ ਐਂਡ ਟੈਸਟਡ ਮਾਰਕ ਕਾਰਨੀ ਹੈਗੇ ਆ। ਉਹ ਜਿੰਨੀ ਵਾਰੀ ਉਹਨਾਂ ਨੂੰ ਇਹ ਮੌਕਾ ਮਿਲਿਆ ਉਹ ਕਾਮਯਾਬ ਰਿਹਾ ਜਦੋਂ ਵੀ ਇੱਦਾਂ ਦਾ ਚੈਲੰਜ ਆਇਆ। ਗੋਲ ਇਜ਼ ਕਿ ਡੋਨਲਡ ਟਰੰਪ ਨੇ ਹੁਣ ਵੀ ਤੁਸੀਂ ਦੇਖ ਲਓ ਕਾਫੀ ਫਰਕ ਜਿਸ ਦਿਨ ਹਫ਼ਤੇ 2 ਹਫ਼ਤਿਆਂ ਦੇ ਵਿੱਚ ਉਹ ਮਾਰਕ ਕਾਰਨੀ ਨੂੰ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਆਖਿਆ ਜੀ, ਫਰਸਟ ਗਵਰਨਰ ਨਹੀਂ ਗਿਆ। ਉਹ ਕਿਹਾ ਕਿ ਹਾਇਰ ਅ ਸੀਰੀਅਸ ਕਨਵਰਸੇਸ਼ਨ ਵਿਦ ਹਿਮ। ਸੋ ਉਹ ਟ੍ਰੇਡ ਦੀਆਂ ਗੱਲਾਂ ਐਕਚੁਅਲੀ ਸੀਰੀਅਸਲੀ ਕਰਨ ਲੱਗ ਪਿਆ। ਉਹਨੇ ਵੀ ਉਹ ਲੀਵਰ ਪ੍ਰੋਵਿੰਸ ਵੀ ਈਵਨ ਕੰਜ਼ਰਵੇਟਿਵ ਪ੍ਰੋਵਿੰਸਿਸ ਲਾਈਕ ਡਗ ਫੋਰਡ ਉਹਨੇ ਪ੍ਰੀਮੀਅਰ ਫੋਰਡ ਉਹ ਵੀ ਕਹਿ ਰਿਹਾ ਕਿ ਨੋ ਵੀ ਵਾਂਟ ਕਾਰਨੀ ਟੂ ਲੀਡ ਐਂਡ ਇਕੱਠੇ ਹੋ ਕੇ ਕਰੀਏ। ਇੱਥੇ NDP ਪ੍ਰੀਮੀਅਰ EB ਵੀ ਇਸੇ ਤਰ੍ਹਾਂ ਕਹਿ ਰਿਹਾ। ਸੋ ਰਿਗਾਰਡਲੈਸ ਕਿ ਡੈਨੀਅਲ ਸਮਿਥ ਥੋੜ੍ਹੀ ਆਊਟਲਾਇਰ ਹੈਗੀ ਆ ਜਿਹੜੀ ਕਿ ਕਹਿ ਰਹੀ, ਪਰ ਉਹ ਜਿਹੜਾ ਅਪਰੋਚ ਆ ਉਹ ਆਈ ਥਿੰਕ ਕੈਨੇਡੀਅਨ ਬਹੁਤ ਨਫ਼ਰਤ ਕਰ ਰਿਹਾ ਕਿ ਤੁਸੀਂ ਗੋਡੇ ਟੇਕਣੇ ਜਾ ਕੇ ਜਾਂ ਤੁਸੀਂ ਉਹ ਜਿਹੜੇ ਕਹਿੰਦੇ ਕੈਨੇਡਾ ਸਾਡਾ ਹਿੱਸਾ ਹੀ ਬਣ ਰਹੇ ਉਹਨਾਂ ਨੇ ਜਾ ਕੇ ਫੰਡ ਰੇਜ਼ਰਾਂ 'ਤੇ ਤੁਸੀਂ ਜਾਓ ਉਹਨਾਂ ਨੂੰ ਪ੍ਰਮੋਟ ਕਰੋ, ਉਹ ਠੀਕ ਨਹੀਂ ਹੈਗਾ। ਐਂਡ ਜਿੱਥੇ ਕੌਂਟਰਾਸਟ ਦੇਖੋ ਪੀਅਰ ਪੋਲੀਅਰ ਜੋ ਟਰੰਪ ਕਹਿ ਰਿਹਾ ਸੀਗਾ ਹਮੇਸ਼ਾ ਕੈਨੇਡਾ ਬ੍ਰੋਕਨ ਆ, ਕੰਟਰੀ ਬ੍ਰੋਕਨ ਆ, ਕੰਟਰੀ ਕੋ ਕੁਛ ਹੈ ਨਹੀਂ ਗਾ,
ਜੋ ਭਾਸ਼ਾ ਉਹ ਐਗਜ਼ੈਕਟਲੀ ਡੋਨਾਲਡ ਟਰੰਪ ਕਈ ਵਾਰੀ ਇੱਕ ਹਫ਼ਤਾ ਪਹਿਲਾਂ ਕਹਿੰਦਾ ਸੀ, ਉਹੀ ਬੀਅਰ ਪੌਦੀਅਰ ਦੀ ਸਪੀਚ ਨੈਕਸਟ ਵੀਕ ਹੁੰਦਾ ਸੀ। ਉਹ ਚੀਜ਼ ਤੋਂ ਹੁਣ ਜਿਹੜੇ ਲੋਕ ਲਾਈਕ ਵੀ ਕਰਦੇ ਸੀ ਟਰੰਪ ਨੂੰ, ਹੁਣ ਪਤਾ ਲੱਗ ਗਿਆ ਕਿ ਇਹ ਬੜਾ ਚੰਗਾ ਨਹੀਂ ਹੈਗਾ, ਔਰ ਉਹ ਹੁਣ ਪੀਅਰ ਪੌਦੀਅਰ ਤੋਂ ਦੂਰ ਹੋ ਰਿਹਾ। ਸੋ ਆਈ ਥਿੰਕ ਵੈਰੀ ਐਪਲਸ ਟੂ ਐਪਲਸ ਹੈ। ਤੁਸੀਂ ਕ੍ਰੈਡੈਂਸ਼ੀਅਲਸ ਦੇਖੋ ਈਚ ਦੇ। ਬਾਕੀ ਜਿੱਥੇ ਮੇਰੀ ਓਪਰਚੁਨਿਟੀ ਹੈਗੀ ਹੈ, ਤੁਸੀਂ ਮੇਰਾ ਟਰੈਕ ਰੈਕਡ ਦੇਖੋ। ਮੈਂ ਕਦੇ ਲੜਦਾ ਨਹੀਂ ਹੈਗਾ ਕਿ ਕੀ ਮੈਂ ਬਣਾਇਆ, ਕੀ ਮੈਂ ਇਨਵੈਸਟਮੈਂਟ ਲਿਆਈ, ਕਿੱਦਾਂ ਮੈਂ ਫਾਈਟ ਕਰਕੇ ਉਹ ਲਿਆਂਦਾ। ਵੈਦਰ ਉਹ ਮੈਕਰੋ ਲੈਵਲ 'ਤੇ ਆ ਸਾਰੇ ਸਿਟੀ ਵਾਸਤੇ, ਵੈਦਰ ਉਹ ਮਾਈਕਰੋ ਲੈਵਲ 'ਤੇ ਇੰਡੀਵਿਜੂਅਲ ਨੇ ਫਾਈਟ ਕਰਨਾ, ਉਹਦੇ ਜੋ ਵੀ ਪਰਸਨਲ ਚੈਲੰਜਸ ਹੁੰਦੇ ਆ ਕਿ ਵੀ ਪੈਨਸ਼ਨ ਤੋਂ ਲੈ ਕੇ ਇਮੀਗ੍ਰੇਸ਼ਨ ਦੇ ਚੈਲੰਜਸ ਆ, ਉਹਨਾਂ ਨੂੰ ਹੈਲਪ ਕਰਨਾ, ਉਹ ਮੇਰਾ ਫਰਜ਼ ਬਣਦਾ। ਬਾਕੀ ਮੈਂ ਆਲਵੇਜ਼ ਮਿਨਿਸਟਰਾਂ ਨੂੰ ਸ਼ਹਿਰ ਦੇ ਵਿੱਚ ਜ਼ਰੂਰ ਲਿਆਉਂਦਾ, ਐਵਰੀ ਮਿਨਿਸਟਰ ਨੂੰ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਸਰੀ 'ਚ ਕੀ ਹੁੰਦਾ ਅਤੇ ਕੀ ਚੈਲੰਜ ਹੈ। ਔਰ ਮੈਂ ਜਿਹੜੇ ਇੱਥੇ ਦੇ ਵਪਾਰੀ ਆ ਜਾਂ ਜੇ ਨਰਸਿਸ ਆ, ਉਹਨਾਂ ਨੂੰ ਮਿਲਾਉਣਾ, ਜੇ ਹੈਲਥ ਨਾਲ ਰਿਲੇਟਡ ਆ ਜਾਂ ਡਾਕਟਰਸ, ਜੇ ਉਹ ਟ੍ਰੇਡ ਰਿਲੇਟਡ ਤਾਂ ਟ੍ਰੇਡ, ਜੇ ਟਰਾਂਸਪੋਰਟੇਸ਼ਨ ਰਿਲੇਟਡ ਤਾਂ ਟਰਾਂਸਪੋਰਟੇਸ਼ਨ ਵਾਲਿਆਂ ਨੂੰ ਆਉਣੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਜਦੋਂ ਅਸੀਂ ਉੱਥੇ ਜਾ ਕੇ ਬੋਲਦੇ ਨੇ ਆਹ ਮਸਲਾ, ਤਾਂ ਉਹਨਾਂ ਨੂੰ ਦਿਖਾਇਆ ਹੋਵੇ, ਫਿਰ ਉਹ ਅੰਡਰਸਟੈਂਡ ਕਰਦੇ। ਨਹੀਂ ਤਾਂ ਆਟੋਆ ਸੈਂਟਰਿਕ ਕਹਿ ਦਿੰਦੇ ਰਾਈਟ, ਉੱਥੇ ਦੀ ਬੋਲੀ ਉੱਥੇ ਹੋ ਜਾਂਦੀ ਹੈ। ਦੈਟਸ ਉਹ ਕਰਕੇ ਮੈਂ ਆਲਵੇਜ਼ ਕਰਦਾ, ਇੱਦਾਂ ਹੀ ਕਰਦਾ ਰਹੂਗਾ। ਰਾਈਟ। ਤੁਹਾਡਾ ਬਹੁਤ ਬਹੁਤ ਧੰਨਵਾਦ ਐਂਡ ਬੈਸਟ ਵਿਸ਼ੇਸ ਫॉर April the 28th ਐਂਡ ਵੀ ਹੋਪ ਦ ਬੈਸਟ ਫॉर ਯੂ ਐਂਡ ਯੂ ਕੀਪ ਕੰਟੀਨਿਊ ਸਰਵਿੰਗ ਦ ਵੇ ਯੂ ਹੈਵ ਬੀਨ ਡੂਇੰਗ। ਬੈਸਟ ਵਿਸ਼ੇਸ। Thank you, dear. Thank you, Doris. Nice to meet you. Thank you.